जस कल बात दे सारे दर्शकों का बहुत बहुत स्वागत है। सारे अरविंद कौर की प्यार भरी सत श्री अकाल जी। कल गुरु नानक साहब का प्रकाश उत्सव से इन द स्पिरिट ऑफ दैट सैलीब्रेशन मैं जरूर अपनी वालों नाल ही अज गिविंग ट्यूजडे भी है US दे विच मनाया जा रहा है कि चैरिटी यू नो फेस्टिव सीजन आ गया। वैसे तो हर वेले हर महीने हर पेचेक तो दसवंद कढ़न की साड़ी जड़ी रीत है वो जारी रहनी चाहिए, पर एक गुड रिमाइंडर है कि एक चैरिटी इस वेले करो गुड दिस गिविंग ट्यूजडे दे विच तुसी की दे सकते हो मोनिटरली इमोशनली जो भी नॉलेज जो थोड़े कोल हैगा। सो मैं आज जरूर सारे नाल सांझा करां कि पूरा दिसंबर दा महीना मेरे वालों फ्री कंसल्टेशन लाइफ कोचिंग ते जिहड़ा मैं यू नो एक्सपर्टीज हासिल की है इन्नी उम्र दे विच क्लिनिकल साइकोलॉजिस्ट हाँ बट स्पेशली लाइफ कोचिंग वास्ते फ्री कोचिंग पूरा दिसंबर महीना जो भी मैं फोन करेगा 6677 अरविंद के नाम से तुसी कर सकते हो। पर आज खास तौर पर एक स्पेशल एपीसोड है बिकॉज मैं एक ऐसी स्टोरी एक ऐसे इंसान एक ऐसी पर्सनैलिटी लैके आई हूँ जिहड़ा कोई आम सेवा सर्विस की गल तो लंघ गया, मतलब कोई इस तरह की सर्विस के विच अपना जीवन बिता रहा है जिस तरह असं कहने कि गुरु नानक साहब का वण छको यू नो किरत करो। उन्हें ये सारे जड़े उन्होंने मैसेजेस हैं उन्हों अपने जीवन के इस तरह धार लिया कि वह जी रहा है इन्हों सारे मैसेजेस नू। सो प्लीज़ मैनू जरूर साथ दियो मेरा जॉइन मी टू वेलकम वन ऑफ द आई वुड से इन्ने यंग एज दे विच इस तरह की पर्सनैलिटी मिलना बहुत मुश्किल है एंड आई एम टोटली अमेज्ड एंड लेट्स सी इन्हों नाल गल करके पता करते हैं कि इस तरह का जज्बा उन्हां विच आया किवें। एंड प्लीज़ स्वागत करो ज्योत जीत जीतो दे नाल सानू ए शहीद भगत सिंह सेवा दल दे वी मैंबर ने मतलब फाउंडिंग मैंबर ने उन्होंने पार्ट ने उन्हों। सो प्लीज़ ज्योत जी जी स्वागत है तुहाडा। हाँ जी सत श्री अकाल जी। सत श्री अकाल जी। थैंक यू सो मच फॉर गेटिंग मी ऑन टू दिस शो जी। जो जी जी साडा शो ना एक टीवी प्रोग्राम होन कट है गया। इट्स मोर लाइक अ लिविंग रूम, दिस इज हाउ आई डिस्क्राइब माय शो कि मेरे लिविंग रूम च तुसी आए हो ते मेरे सारे परिवार नू जिहड़ा कि काफी वड्डा इस वेले हैगा है ओ सारेयां नू तुसी मिल रहे हो ते वी आर सो ग्रेटफुल दैट थैंक्स टू वन ऑफ माई कजन्स हू लिव्स इन डेली उन्हां करके असी थोड़े बारे सुनते तो रहे बट इस तरह की सोच नहीं आई सी कि थानू असी यू नो रीच आउट करिए और सारे तक थोड़ी यह जी मैसेज है वह पहुँचाइए। सो प्लीज़ पहले तो दसो कि थोड़ा करंटली की रूटीन है तुसी की कर रहे हो कोविड के टाइम से खासकर। ਸਾਡੀ ਜਿਹੜੀ ਆਰਗਨਾਈਜੇਸ਼ਨ ਹੈ ਮੈਮ ਸ਼ਹੀਦ ਭਗਤ ਸਿੰਘ ਸੇਵਾ ਦਲ, ਬੇਸਿਕਲੀ ਅਸੀਂ ਚਾਰ ਮੇਨ ਸੇਵਾਵਾਂ ਅਜੇ ਦੇ ਰਹੇ ਹਾਂ ਦਿੱਲੀ ਸ਼ਹਿਰ ਦੇ ਅੰਦਰ। ਅੱਛਾ ਜੀ। ਸਭ ਤੋਂ ਪਹਿਲਾਂ ਵੀ ਹੈਵ ਬੀਨ ਪ੍ਰੋਵਾਈਡਿੰਗ ਫ੍ਰੀ ਐਂਬੂਲੈਂਸ ਸਰਵਿਸ। ਫ੍ਰੀ ਐਂਬੂਲੈਂਸ ਸਰਵਿਸ ਓਕੇ। ਹਾਂਜੀ ਫੋਰ ਦ ਕੋਵਿਡ ਸਸਪੈਕਟਸ ਜਿਹਨਾਂ ਨੂੰ ਟੈਸਟਿੰਗ ਕਰਵਾਉਣੀ ਹੁੰਦੀ ਹੈ ਸਾਡੀ ਐਂਬੂਲੈਂਸ ਉਹਨਾਂ ਨੂੰ ਲੈ ਕੇ ਜਾਂਦੀ ਹੈ ਟੂ ਦ ਟੈਸਟਿੰਗ ਸੈਂਟਰਸ ਹੋਸਪਿਟਲਸ ਔਰ ਉਹਨਾਂ ਦਾ ਟੈਸਟ ਉੱਥੇ ਕਰਵਾਉਂਦੇ ਹਾਂ ਅਤੇ ਜੇ ਉਹ ਪੋਜ਼ਿਟਿਵ ਆਉਂਦੇ ਨੇ ਐਂਡ ਦੇ ਆਰ ਐਡਵਾਈਸ ਹੋਮ ਆਈਸੋਲੇਸ਼ਨ ਅਤੇ ਉਹਨਾਂ ਨੂੰ ਵਾਪਸ ਡਰੋਪ ਕਰਨਾ ਐਂਡ ਜੇ ਹੋਸਪਿਟਲਾਈਜ਼ ਕਰਾਉਣਾ ਪੈਂਦਾ ਤਾਂ ਉਹਨਾਂ ਨੂੰ ਹੋਸਪਿਟਲ ਛੱਡਣਾ। ਸੈਕਿੰਡਲੀ ਅਸੀਂ ਜਿਹੜੇ ਅਨਫੋਰਚੁਨੇਟਲੀ ਜੇ ਡੈਥ ਹੋ ਜਾਂਦੀ ਹੈ ਜਿਹੜੇ ਕੋਵਿਡ ਪੇਸ਼ੈਂਟਸ ਹੁੰਦੇ ਨੇ ਬੀ ਇਟ ਇਨ ਹੋਮ ਆਈਸੋਲੇਸ਼ਨ ਬੀ ਇਟ ਇਨ ਦਾ ਹੋਸਪਿਟਲਸ ਵੀ ਪ੍ਰੋਵਾਈਡ ਫਿਊਨਰਲ ਸਰਵਿਸ। ਅਸੀਂ ਫਿਊਨਰਲ ਵੈਨ ਸਰਵਿਸ ਦਿੰਦੇ ਹਾਂ ਸਾਡੀ ਜਿਹੜੀ ਹਰਸ ਵੈਨਸ ਕਹਿੰਦੇ ਨੇ ਉਹਨੂੰ ਐਂਬੂਲੈਂਸ ਜਿਹੜੀ ਹੁੰਦੀ ਹੈ ਉਹਦੇ ਰਾਹੀਂ ਅਸੀਂ ਜਿਹੜੀ ਡੈਡ ਬੋਡੀਜ਼ ਹੁੰਦੀ ਹੈ ਉਹਨੂੰ ਐਸ ਪਰ ਦਾ ਕਰੋਨਾ ਪ੍ਰੋਟੋਕੋਲ ਅਸੀਂ ਘਰ 'ਚੋਂ ਜਾਂ ਮੋਰਚਰੀ 'ਚੋਂ ਹੋਸਪਿਟਲ ਦੀ ਅਸੀਂ ਉਹਨਾਂ ਨੂੰ ਕ੍ਰੀਮੇਸ਼ਨ ਗਰਾਊਂਡ ਤੱਕ ਕੈਰੀ ਕਰਦੇ ਹਾਂ ਐਂਡ ਅਤੇ ਥਰਡ ਸਾਡੀ ਹੈ ਕ੍ਰੀਮੇਸ਼ਨ ਸਰਵਿਸ ਜਿਹੜੀ ਇਹੋ ਜਿਹੀ ਕੋਵਿਡ 19 ਦੀ ਡੈਡ ਬੋਡੀਜ਼ ਹੁੰਦੀਆਂ ਨੇ ਜਿਹਨਾਂ ਨੂੰ ਰਿਲੇਟਿਵਸ ਕ੍ਰੀਮੇਸ਼ਨ ਨਹੀਂ ਕਰ ਪਾਉਂਦੇ ਆਈਦਰ ਦੇ ਆਰ ਨੋਟ ਅਵੇਅਰ ਆਫ ਦਾ ਕਰੋਨਾ ਪ੍ਰੋਟੋਕੋਲ or they are home quarantined and cannot go out for the cremation
और दे आर इन डीप फेयर एंड कई लोग ऐसे भी उन्होंने जोड़े डरते बहुत ज़्यादा ने तो हाथ खड़े कर देंगे ने कि असी क्रिमेशन नहीं कर सकते, तुसी साड़ी रिलेटिव की बॉडी ले जाओ तो क्रिमेशन कर दो। और कुछ लोग की अजे उन्होंने बिल्कुल मतलब भज जाते हैं डेड बॉडी छड़ के घरदी की। एंड ऑल्सो देर आर पीपल लिविंग ऑन द स्ट्रीट्स हू आर होमलैस, अजे लोग एक्सपायर हो जाते हैं तो इन्हों की डेड बॉडी में असी शमशान घाट ले जाके एस पर प्रोटोकॉल असी क्रिमेशन कराने। एंड सारी सर्विसिज जी है सारी फ्री ऑफ कॉस्ट असी प्रोवाइड कराने। एंड एक होर सर्विस असी ऐड की हूँ कि जोड़े पेशेंट्स क्वारंटीन होंगे ने उन्होंने घर असी हाइजीन किट्स पहुँचाने जिद अंदर असी परसनल हाइजीन की इक्विपमेंट एंड जोड़े टॉयलेटरीज होंगे ने वो पा दें जो 14 डेज जो क्वारंटीन का है जो उन्होंने कटना है वो कटना थोड़ा सौखा हो जाए। सैनिटरी आइटम्स अभी अंदर एड कर देने। दीज आर द मोस्ट मेजर फोर मेजर ह्यूमैनिटेरियन सर्विस दैट वी हैव बीन प्रोवाइडिंग इन दिल्ली टू द कोविड पेशेंट्स सस्पेक्ट्स एंड अनफॉर्चुनेटली इफ समबडी डाइज ऑफ कोविड टू द डेड बॉडीज। जोजीत खास तौर पर कोविड के टाइम डेथ आई नो इज अ वेरी नैचुरल फिनोमेना पर असी सारे इस चीज़ का कन्फेशन करते हैं कि असी डेथ तो डरते हैं, डैथ के नेड़े नहीं जाते, डैथ के बारे गल नहीं करते, कोई हुंदा तो असी बस दूरों ही यू नो अफसोस करना वो करते हैं। बट इस तरह का पैशन होना और खास तौर पर कोविड के टाइम पर जबकि असी देखा कि डैथ ने एक तरह का तांडव नाच किया होया सी की दिल्ली की इंडिया और स्पैशली साढ़े ईवन US के न्यूयॉर्क असी मार्च अप्रैल के देखा है यू नो एवरी मॉर्निंग असी उठते सी और पता लगता सी कि फैमिली तो कोई मैंबर चला गया और फिर ह्यूज इशू है। फिर वही जो जिस तरह तुम कह रहे हो कि फैमिली मैंबर्स इन्ने डर रहे हैं कि उन्होंने रिफ्यूज करता है टू बी विद द बॉडी ऐसे टाइम पे व्हाट रियली मोटिवेट्स यू, कितों शुरुआत हुई इस एम्बुलेंस की, लेट्स जस्ट टॉक अबाउट इट एंड प्लीज़ मेरी मेरे परिवार नालों जरूर शेयर करो क्योंकि सर्विस सिखां दी सेवा करना जज्बा सुनिया है देखा है महसूस किया है पर यह किसी अनदर लेवल तक ही है जिथे अपना डर और फैमिली यू नो एक बंदे नू भेजना थोड़ी फैमिली ते भी यू नो क्रेडिट गोज टू योर मॉम एंड डैड एंड एवरीबडी। आई डोंट नो व्हाट टू से, आई एम इनवाइटिंग एवरी वन टू कॉल एंड टॉक टू यू ऑलसो ताकि सब का एक जिस तरह मेरे मन च आया सी कि किस तरह का लाल पैदा किया की क्या सी उन्होंने बचपन तुहानू जिहड़ा कि यू नो यू आर सो पैशनेट अबाउट दिस। सो प्लीज लेट्स गो बैक टू कि कदों शुरुआत की तुसी एदी। एक्चुअली इट वाज स्टार्टेड इन 1997 मैम। 97 ओके। हां जी मैं तो बहुत छोटा सीगा, आई वाज जस्ट 5 और 6 एट दैट टाइम। मेरे फादर साहब जितेंद्र सिंह शंटी जी वो निगम बोध काट है गया थे क्रीमेशन ग्राउंड बहुत बड़ा है गया दिल्ली के अंदर जी। एंड उथे गए थे उथे जिवें डेड बॉडीज उथे चल रही थी, ही वेंट फॉर अ क्रीमेशन साडे कोई जानकार सी उहनां दा ते उथे उहनां नूं इक परसन मिले जिहड़े डेड बॉडी चल रही सी उहदी ना जिहड़ी अनबर्नड बॉडी रह जांदी है नो साइडां ते उहनूं कलेक्ट कर रहा सीगा ते पीपल दे थॉट कि लकड़ा चोरी कर रहा है डेड बॉडी चो या आई मीन इट वाज अ वेरी strange thing what they saw in so you mean jehdiyan jaliyan hoyan you know bodies hagiyan ode vichon lakda jehdiyan nahi jaliyan hoyan oh kad raha si that's the moment ji te bada ek shocking cheez hai ke dead body jithe kol koi janda vi nahi jaldi dead body cho lakda kad raha hai bada ek strange phenomenon si ga of course te jadon onu loki maran lag paye ke shayad chori kar raha hai ya pata nahi totka kar raha hai ki kar raha hai When my dad approached him, he said कि सरदार जी मैं चोरी नहीं कर रहा मैं मेरे मैं आई थिंक ही बिलोंग टू यूपी और बिहार सम स्टेट एंड ही वॉज अ लेबर इन दिल्ली। He said कि मेरे छोटे बच्चे की डेथ हो गई और इतने पैसे नहीं है कि मैं संस्कार कर दूँ उसका। सो दैट डे डैड ने फिर मिल के उसका क्रीमेशन कराया एंड इट स्ट्राइक हिज माइंड कि यार मतलब दिल्ली शहर के अंदर जिथे लखा करोड़ रुपए व्याह ते बर्थडे सेरेमनीज ते लोकी ला दिंदे ने गुरुद्वारियां ते एक एक इंसान कोल अपने बेटे दी डेड बॉडी क्रीमेट करने वास्ते पैसे नहीं है मतलब वो एक टर्निंग पॉइंट सीगा मेरे फादर साहब दी लाइफ दे अंदर। देन ही फाउंडेड दिस ऑर्गेनाइजेशन शहीद भगत सिंह सेवा दल
और वो एक शुरुआत से ही मैम, फिर क्यों है कि हॉली हॉली व्हेन पीपल केम टू नो सो फ्री अबाउट ऑफ चार्ज होना ने शुरू किया जी, ते हॉली हॉली फिर लोकां नू लोकी लोकी उन्होंने अप्रोच करन लग गए फादर साहब नू कि सर तुसी क्रिमेशन कराउंदे हो, ते फिर हॉली हॉली जिहड़ी पुलिस अथॉरिटी सीगी उन्होंने सानू अप्रोच करना शुरू करता कि सर एक बॉडी मिली है 20 दिन से पड़ी हुई है मॉर्चरी में, कोई करने वाला नहीं है, आप करा दो, अनक्लेम्ड है, कोई घर वाला नहीं है, इश्तहार निकाल दिए, कोई आई नहीं रहा। फिर वो सर्विस असी ऐड की, करते करते लोगों ने फिर सानू अप्रोच किया कि सर एम्बुलेंस तो मिल जाती है दिल्ली शहर में, लेकिन डेड बॉडी ले जाने के लिए कोई गाड़ी नहीं मिलती। तो मेरे फादर साहब ने एक फ्यूनरल वैन बनाई, दो बनाइया, करते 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 उन्होंने 6 फ्यूनरल वैन्स बनाइया। फिर लोगों ने कहा कि सर डेड बॉडी वास्ते नहीं सेवा कर रहे हो, तो पेशेंट्स वास्ते भी कुछ करो क्योंकि एम्बुलेंस टाइम पर नहीं मिलती दिल्ली के अंदर। फिर उन्होंने I हौली really हौली want to फिर understand, Jojeet, कि किस तरह मतलब ये सारियां चीजां, you know, hats off to your dad के ऐसी सोच आई, और शायद बड़े बंदे जड़े संस्कार ते जांदे ने सोच किसे दे आई होनी है पर उन्हों एक्शन च कन्वर्ट करना, you know, that's a huge, ते फिर भी मैनू समझन च थोड़ी मदद चाहिए कि ये सारियां चीजां इधर गवर्नमेंट और कोई डिपार्टमेंट्स रन बाय गवर्नमेंट ਉਹਨਾਂ ਦੀ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਪੋਜੀਸ਼ਨ ਕੀ ਹੈ ਦਿੱਲੀ 'ਚ? ਲੈਟ ਮੀ ਟੇਕ ਅ ਸ਼ਾਰਟ ਬ੍ਰੇਕ, ਅਸੀਂ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹਾਂਗੇ ਆਫਟਰ ਅ ਸ਼ਾਰਟ ਬ੍ਰੇਕ। ਸਾਰਿਆਂ ਦਾ ਫਿਰ ਸਵਾਗਤ ਹੈ, ਔਰ ਸਵਾਗਤ ਹੈ ਜੋਜੀਤ ਜੀ ਦਾ ਜਿਹੜਾ ਕਿ ਸਾਨੂੰ ਦੱਸ ਰਹੇ ਸੀ। ਪਲੀਜ਼ ਜੋਜੀਤ ਜੀ, ਸਾਨੂੰ ਜਿਸ ਤਰ੍ਹਾਂ ਅਸੀਂ ਕਹਿ ਰਹੇ ਸੀ ਕਿ ਕਿੱਥੋਂ ਸ਼ੁਰੂਆਤ ਹੋਈ ਉਹ ਤੁਸੀਂ ਦੱਸਿਆ, ਐਂਡ ਰੋਂਗਟੇ ਖੜੇ ਹੁੰਦੇ ਆ ਉਸ ਸਟੋਰੀ ਨੂੰ ਸੁਣ ਕੇ, ਬਟ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਹੈ, ਬੜੇ ਬੰਦੇ ਹੋਣੇ ਆ ਮੇਰੇ ਵਰਗੇ ਜਿਹੜੇ ਕਿ ਉਸ ਯੂ ਨੋ ਜਿਨ੍ਹਾਂ ਨੇ ਵਿਟਨੈਸ ਕੀਤਾ ਨਾ ਉਸ ਬੰਦੇ ਨੂੰ ਇਹ ਕਰਦਿਆਂ, ਬਟ ਹੈਟਸ ਆਫ ਟੂ ਯੋਰ ਡੈਡ ਹੂ ਥੋਟ ਆਫ ਇਟ, ਐਂਡ ਫਿਰ ਉਹਨਾਂ ਨੇ ਐਕਸ਼ਨ 'ਚ ਉਹਨੂੰ ਕਨਵਰਟ ਕੀਤਾ। ਕਿਉਂ ਲੋੜ ਪਈ ਇੱਕ ਪ੍ਰਾਈਵੇਟ ਬੰਦੇ ਨੂੰ? ਪਲੀਜ਼ ਥੋੜ੍ਹਾ ਜਿਹਾ ਸਟਰਕਚਰ ਸਮਝਾਉਣ ਦੀ ਕੋਸ਼ਿਸ਼ ਕਰੋ ਸਾਨੂੰ। ਦ ਸਟਰਕਚਰ ਇਜ਼ ਬੇਸਿਕਲੀ ਮੈਮ, ਦੇਰ ਵਰ ਅ ਲੋਟ ਆਫ ਯੂ ਨੋ ਡੈਫੀਸ਼ੀਐਂਸੀਜ਼ ਇਨ ਦ ਸਿਸਟਮ ਜੀ। I mean, if you talk about dead bodies, unclaimed dead bodies, ਅੱਜ ਵੀ ਮਿਲਦੇ ਨੇ ਜਿਹੜੇ ਰੋਡ 'ਤੇ ਹੋਮਲੈਸ ਹੈਗੇ ਨੇ, ਡੈਥ ਹੋ ਜਾਂਦੀ ਹੈ, ਜੇਬ 'ਚ ਪੇਪਰਸ ਨਹੀਂ ਹੁੰਦੇ, ਇੱਕ ਇੱਕ ਮਹੀਨਾ ਡੈਡ ਬੋਡੀ ਪਈ ਰਹਿੰਦੀ ਹੈ ਮੋਰਚਰੀ 'ਚ, ਕੋਈ ਕ੍ਰਿਮੇਸ਼ਨ ਕਰਨ ਨਹੀਂ ਆਉਂਦਾ। ਇਹੋ ਜਿਹੀ ਬੋਡੀਜ਼ ਹੁੰਦੀਆਂ, ਮਰਡਰ ਕੇਸਿਸ ਹੁੰਦੇ ਨੇ ਜਿਹੜੇ ਡੈਡ ਬੋਡੀ, ਬੰਦਾ ਕਿੱਥੇ ਰਹਿੰਦਾ ਸੀਗਾ ਦਿੱਲੀ 'ਚ, ਉਹਨਾਂ ਨੇ ਕੋਈ ਕ੍ਰਾਈਮ ਹੋਇਆ ਅਤੇ ਬੋਡੀ ਸੱਟਤੀ, ਉਹ ਕਲੇਮ ਕਰਦੇ, ਕਈਆਂ ਦੀ ਸ਼ਕਲ ਨਹੀਂ ਪਹਿਚਾਣ ਜਾਂਦੀ, ਕਈ ਕਈ ਦਿਨਾਂ ਤੱਕ ਡੈਡ ਬੋਡੀ ਪਈ ਰਹਿੰਦੀ ਹੈ, ਅਤੇ ਇਹੋ ਜਿਹੀ ਕੋਈ ਮਤਲਬ ਕੋਈ ਅਥੋਰਿਟੀ ਜਾਂ ਸਿਸਟਮ ਨਹੀਂ ਹੈ ਜਿਹੜਾ ਕਿ ਇਹੋ ਜਿਹੀ ਡੈਡ ਬੋਡੀ ਨੂੰ ਯੂ ਨੋ ਕ੍ਰੀਮੇਟ ਕਰੇ, ਐਸ ਪਰ ਦਾ ਪ੍ਰੋਟੋਕੋਲ ਕ੍ਰੀਮੇਟ ਕਰੇ, ਉਹਦੇ ਰੀਤੀ ਰਿਵਾਜ਼ ਨੂੰ ਕ੍ਰੀਮੇਟ ਕਰੇ। ਅਤੇ ਸਾਡੀ ਔਰਗਨਾਈਜੇਸ਼ਨ ਨੇ ਇਹ ਚੀਜ਼ ਟੇਕਅਪ ਕੀਤੀ, ਵਿਚ ਇਜ਼ ਅ ਵੈਰੀ ਕਰੂਸ਼ੀਅਲ ਯੂ ਨੋ ਸਰਵਿਸ, ਜਿਹੜੀ ਕਿ ਜਿਹਦੀ ਸਮਾਜ ਨੂੰ ਲੋੜ ਹੈ। ਸੈਕਿੰਡਲੀ, ਬਿਕੋਜ਼ ਯੂ ਨੋ ਡਿਗਨਿਟੀ ਸ਼ੁੱਡ ਨੋਟ ਓਨਲੀ ਬੀ ਇਨ ਲਾਈਫ ਬਟ ਆਲਸੋ ਸ਼ੁੱਡ ਬੀ ਇਨ ਡੈਥ, ਦੈਟਸ ਆਰ ਵਨ ਆਫ ਦ ਮੋਟਿਵ। ਸੈਕਿੰਡਲੀ, ਜਿਹੜੀ ਫਿਨਰਲ ਵੈਨ ਦੀ ਸਰਵਿਸ ਹੈਗੀ ਮੈਮ, ਬਹੁਤ ਬੇਸਿਕ ਸਰਵਿਸ ਹੈ, ਜੇ ਕਿਸੇ ਦੀ ਡੈਥ ਹੋ ਜਾਂਦੀ ਹੈ ਤੇ ਉਹਦੀ ਡੈਡ ਬੋਡੀ ਲੈ ਕੇ ਜਾਣਾ, ਕੋਈ ਕਰੋੜ ਦੀ ਗੱਡੀ ਵੀ ਲੈ ਕੇ ਘੁੰਮਦਾ ਮਰਸਡੀਜ਼, ਲੇਕਿਨ ਉਹਦੇ 'ਚ ਤਾਂ ਡੈਡ ਬੋਡੀ ਨਹੀਂ ਲੈ ਕੇ ਜਾਏਗਾ ਨਾ। ਐਂਡ ਐਂਬੂਲੈਂਸ, ਇਨ ਐਨ ਐਂਬੂਲੈਂਸ ਯੂ ਕੈਨੋਟ ਕੈਰੀ ਅ ਡੈਡ ਬੋਡੀ, ਕਿਉਂਕਿ ਐਂਬੂਲੈਂਸ ਨੂੰ ਜੀਵਨਦਾਇ ਨਹੀਂ ਕਿਹਾ ਜਾਂਦਾ ਹੈ, ਯਾਨੀ ਉਹ ਇੱਕ ਲਾਈਫ ਨੂੰ ਬਚਾਉਣ ਵਾਸਤੇ, ਇੱਕ ਐਂਬੂਲੈਂਸ ਲਾਈਫ ਸੇਵਰ ਹੁੰਦੀ ਹੈ। ਇੱਕ ਲਾਈਫ ਸੇਵਰ ਗੱਡੀ ਨੂੰ ਤੁਸੀਂ ਡੈਡ ਬੋਡੀ ਵਾਸਤੇ ਯੂਜ਼ ਨਹੀਂ ਕਰ ਸਕਦੇ, ਇਟ ਇਜ਼ ਇਨਆਸਪੀਸ਼ੀਅਸ ਟੂ ਯੂਜ਼ ਦੈਟ, ਐਂਡ ਆਲਸੋ ਇਟ ਇਜ਼ ਇਲੋਜੀਕਲ ਐਂਡ ਆਊਟ ਆਫ ਸੈਂਸ ਜੀ, ਐਸ ਸਾਇੰਟਿਫਿਕਲੀ ਆਲਸੋ ਆਈ ਥਿੰਕ ਹਾਂ ਇਟ ਗੋਜ਼ ਅਗੇਨਸਟ ਸਾਇੰਸ। ਸੀ, ਯੂ ਕੈਨ ਨਾਟ ਕੈਰੀ ਅ ਡੈਡ ਬੋਡੀ, ਜਸਟ ਲਾਈਕ ਯੂ ਕੈਨ ਨਾਟ ਕੀਪ ਅ ਪੇਸ਼ੈਂਟ ਇਨ ਅ ਮੋਰਚਰੀ, ਇਟ ਹੈਜ਼ ਟੂ ਬੀ ਇਨ ਦ ICU or maybe in the general ward or the private ward. Similarly, you cannot carry a patient in a dead body vehicle in a funeral van. So they but jinna mainu yaad hai Jojeet, ik kaliyan vans hundiyan si, it's been long time assi India chhadde, but kaliyan vans hundiyan si, oh shayad bachpan ch pata nahi kithon, par oh government diyan nahi hundiyan si, Delhi da ki structure hai, like you call and funeral vans. I know about Delhi. Since I live in Delhi, I've been born and brought up here. Ma'am, Delhi is under ICU service. Hai. If you, kisi death ho jandi hai, te, Shahid Bhagat Singh Seva Dal nu call aandi hai. Private jehdi kuch chaldiyan ne, lekin wo funeral vans nahi hundiyan.
ਉਹ ਐਂਬੂਲੈਂਸਸ ਹੁੰਦੀਆਂ ਨੇ ਉਹ ਲੋਕੀ ਇਲੀਗਲੀ ਡੈਡ ਬੋਡੀ ਨੂੰ ਲੈ ਜਾਂਦੇ ਨੇ ਪੈਸੇ ਲੈ ਕੇ 8,000 10,000 5,000 4,000 3,000 ਡਿਪੈਂਡ ਕਰਦਾ ਕਿੰਨੇ ਕਿਲੋਮੀਟਰ ਦਾ ਸਫ਼ਰ ਹੈਗਾ ਓਕੇ ਯੂ ਨੋ ਜੇ ਲੈ ਕੇ ਜਾਣਾ ਡੈਡ ਬੋਡੀ ਨੂੰ ਸਾਡੀ ਫ੍ਰੀ ਆਫ ਕਾਸਟ ਸਰਵਿਸ ਹੈ ਪ੍ਰੋਪਰ ਫਿਊਨਰਲ ਵੈਨਸ ਹੈਗੀਆਂ ਉਹਦੇ ਵਾਸਤੇ ਤੇ ਇਹ ਸਾਡਾ ਪ੍ਰੋਜੈਕਟ ਸੀਗਾ ਕਿ ਜਿਹੜੀ ਜਿਹਨਾਂ ਦੀ ਡੈਥ ਹੋ ਜਾਂਦੀ ਹੈ ਉਹਨਾਂ ਨੂੰ ਮਾਨ ਸਨਮਾਨ ਨਾਲ ਉਹਨਾਂ ਦੇ ਰੀਤੀ ਰਿਵਾਜ਼ ਨਾਲ ਅਸੀਂ ਕੈਰੀ ਕਰਕੇ ਪ੍ਰੋਪਰ ਇੱਕ ਫਿਊਨਰਲ ਸਰਵਿਸ ਪ੍ਰੋਵਾਈਡ ਕਰੀਏ ਇੱਕ ਲਾਸਟ ਲਾਸਟ ਰਾਈਟ ਹੁੰਦਾ ਰਾਈਟਸ ਯਾ ਅਸੀਂ ਉਹ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਨੇ ਮੈਮ ਐਂਡ ਟਿਲ ਡੇਟ ਵੀ ਹੈਵ ਕੈਰੀਡ ਓਵਰ 44,000 ਡੈਡ ਬੋਡੀਜ਼ ਇਨ ਆਰ ਫਿਊਨਰਲ ਵੈਨਸ ਔਨ ਰਿਕਾਰਡ ਨੇ ਸਾਨੂੰ ਐਂਡ ਜਿਹੜੀ ਫ੍ਰੀ ਕ੍ਰੀਮੇਸ਼ਨ ਸਰਵਿਸ ਹੈ ਉਹ 12,000 ਤੋਂ ਜ਼ਿਆਦਾ ਡੈਡ ਬੋਡੀਜ਼ ਨੂੰ ਅਸੀਂ ਕ੍ਰੀਮੇਟ ਕਰ ਚੁੱਕੇ ਹਾਂ ਫ੍ਰੀ ਆਫ ਕਾਸਟ ਇਹ ਵੀ ਔਨ ਰਿਕਾਰਡ ਹੈ ਯੂ ਟਾਕ ਅਬਾਊਟ ਫ੍ਰੀ ਐਂਬੂਲੈਂਸ ਸਰਵਿਸ ਫ੍ਰੀ ਐਂਬੂਲੈਂਸ ਸਰਵਿਸ 28,000 ਤੋਂ ਜ਼ਿਆਦਾ ਲੋਕਾਂ ਨੂੰ ਅਸੀਂ ਪ੍ਰੋਵਾਈਡ ਕਰ ਚੁੱਕੇ ਹਾਂ ਹੁਣ ਗੱਲ ਆਉਂਦੀ ਹੈ ਐਂਬੂਲੈਂਸ ਸਰਵਿਸ ਤੇ ਐਂਬੂਲੈਂਸ ਸਰਵਿਸਿਸ ਦੀ ਪ੍ਰੋਬਲਮ ਇਹ ਹੈ ਮੈਮ ਯੂ ਕਾਲ ਦ ਗਵਰਨਮੈਂਟ ਐਂਬੂਲੈਂਸ ਸਰਵਿਸ ਪਹਿਲੀ ਗੱਲ ਤਾਂ 1 ਘੰਟੇ ਤੱਕ ਤੋਂ ਆਉਂਦੇ ਨਹੀਂ ਯੂ ਕਾਲ ਦੈਮ ਅਪ ਤੇ ਯੂ ਆਰ ਯੂ ਨੋ ਯੂ ਆਰ ਨਾਟ ਦ ਵਨ ਵਿਲ ਡਿਸਾਈਡ ਕਿ ਉਹ ਭੇਜਣਗੇ ਨਹੀਂ ਭੇਜਣਗੇ ਉਹ ਡਿਸਾਈਡ ਕਰਦੇ ਨੇ ਅੱਛਾ ਜੇ ਹਾਂਜੀ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਬਹੁਤ ਲੋੜ ਹੈ ਹਸਪੀਟਲ ਜਾਣ ਦੀ ਬਟ ਇਟ ਇੰਟਾਇਰਲੀ ਡਿਪੈਂਡਸ ਕਿ ਉਹ ਭੇਜਣਗੇ ਨਹੀਂ ਭੇਜਣਗੇ ਪਰ ਉਹਨਾਂ ਕੋਲ ਸਟਾਫ ਹੁੰਦਾ ਜਿਹੜਾ ਡਿਸਾਈਡ ਕਰ ਸਕਦਾ ਸਾਇੰਟੀਫਿਕਲੀ ਕਿ ਲੋੜ ਹੈ ਕਿ ਨਹੀਂ ਲੋੜ ਮੈਮ ਡਿਵੈਲਪਿੰਗ ਕੰਟਰੀ ਹੈ ਯੂ ਕੈਨ ਅੰਡਰਸਟੈਂਡ ਦ ਪਲਾਈਟ ਹੇਅਰ ਆਫ ਦ ਮੈਡੀਕਲ ਸਿਸਟਮ ਦਸ ਹੈਪਨਿੰਗ ਪਰ ਜੋ ਕਿ ਅਨਦਰ ਥਿੰਗ ਜੋ ਮੈਂ ਦਿੱਲੀ ਦੀਆਂ ਸੜਕਾਂ ਤੇ ਹੁਣ ਵੀ ਅਸੀਂ ਹਰ ਸਾਲ ਦੋ ਤਿੰਨ ਚੱਕਰ ਕਈ ਵਾਰ ਲੱਗ ਜਾਂਦੇ ਆ ਇਹ ਵਾਲੇ ਸਾਲ ਨਹੀਂ ਲੱਗਿਆ ਬਸ ਪਰ ਅਦਰਵਾਈਜ਼ ਜਦੋਂ ਵੀ ਅਸੀਂ ਟ੍ਰੈਫਿਕ 'ਚ ਹੁੰਦੇ ਹਾਂ ਧਿਆਨ ਇਹ ਆਉਂਦਾ ਕਿ ਬੰਦੇ ਐਂਬੂਲੈਂਸ ਵਾਸਤੇ ਜਗ੍ਹਾ ਨਹੀਂ ਛੋੜਦੇ ਸੋ ਮਨ ਬੜਾ ਉਹ ਹੋ ਰਿਹਾ ਹੁੰਦਾ ਕਿ ਵਾਈ ਡੋਂਟ ਦੇ ਅੰਡਰਸਟੈਂਡ ਕਿ ਜਗ੍ਹਾ ਦਵਣ ਸੋ ਉਹਦਾ ਕੀ ਹੁੰਦਾ ਜੇ ਜਿੰਨੀ ਮਰਜ਼ੀ ਇੰਟੈਂਸ਼ਨਸ ਤੁਹਾਡੀਆਂ ਅੱਛੀਆਂ ਹੋਣ ਜੇ ਦਿੱਲੀ ਵੀ ਟ੍ਰੈਫਿਕ 'ਚ ਫਸ ਗਏ ਇਟਸ ਸੋ ਫਰਸਟ੍ਰੇਟਿੰਗ ਇੱਕ ਤਾਂ ਮੈਮ ਸਾਡਾ ਇੱਕ ਮੇਨ ਮੋਟਿਵ ਇਹ ਸੀਗਾ ਕਿ ਐਮਰਜੈਂਸੀ ਰਿਸਪੋਂਸ ਟਾਈਮ ਬੜਾ ਕਿਲ ਹੁੰਦਾ ਸੀਗਾ ਤੇ ਸਾਡੀ ਐਂਬੂਲੈਂਸਿਸ ਅਜੇ ਗੱਲ ਹੀ ਕਰ ਰਹੇ ਹੁੰਦੇ ਆ ਕਿ ਐਂਬੂਲੈਂਸ ਚਾਹੀਦੀ ਹੈ ਅਸੀਂ ਇਮੀਡੀਏਟ ਡਿਸਪੈਚ ਕਰ ਦੇਣਾ ਜਿਹੜੀ ਨੀਅਰੈਸਟ ਲੋਕੇਸ਼ਨ ਹੁੰਦੀ ਹੈ ਤੇ ਸਾਡਾ ਇੱਕ ਜਿਹੜਾ ਐਮਰਜੈਂਸੀ ਰਿਸਪੋਂਸ ਟਾਈਮ ਹੈ 7 to 8 minutes ਹੈ ਅੱਛਾ ਪ੍ਰੋਬਲਮ ਹੁਣ ਸਾਨੂੰ ਕੀ ਫੇਸ ਕਰਨੀ ਪੈਂਦੀ ਹੈ ਅਸੀਂ ਆਲਰੇਡੀ ਇੱਕ ਕੈਂਪੇਨ ਚਲਾ ਰਹੇ ਹਾਂ ਡੈਲੀ ਦੇ ਅੰਦਰ ਐਂਬੂਲੈਂਸ ਫਰਸਟ ਹੈਸ਼ਟੈਗ ਐਂਬੂਲੈਂਸ ਫਰਸਟ ਸਾਡੀ ਕਈ ਐਂਬੂਲੈਂਸਿਸ ਡੈਲੀ ਮਤਲਬ ਆਈ ਮੀਨ ਟਰੈਵਲ ਕਰਦੀਆਂ ਨੇ ਤੇ ਜਿਹੜਾ ਟਰੈਵਲਿੰਗ ਟਾਈਮ ਹੈ ਉਹ ਵੱਧ ਜਾਂਦਾ ਹੈ 5 ਮਿੰਟ ਦਾ 10 ਮਿੰਟ ਦਾ ਆਰਾਮ ਹੁੰਦਾ 1 ਘੰਟਾ ਲੱਗ ਜਾਂਦਾ ਲੋਕ ਸਾਈਡ ਹੀ ਨਹੀਂ ਦਿੰਦੇ ਕੋਈ ਈਅਰਫੋਨ ਸੁਣ ਰਿਹਾ ਹੈ ਕੋਈ ਗਾਣੇ ਉੱਚੀ ਲਾ ਕੇ ਚੱਲ ਰਿਹਾ ਐਂਡ ਜਸਟ ਆਈ ਮੀਨ ਦੇਅਰ ਆਰ ਸਮ ਪੀਪਲ ਹੂ ਜਸਟ ਦੇ ਵੋਂਟ ਗਿਵ ਸਾਈਡ ਟੂ ਐਨ ਐਮਰਜੈਂਸੀ ਵਹੀਕਲ ਆਈ ਡੋਨਟ ਨੋ ਉਹਨਾਂ ਦੇ ਕਲਚਰ 'ਚ ਨਹੀਂ ਆਈ ਇਹ ਚੀਜ਼ ਕਲਚਰ ਆਈ ਯੂ ਨੋ ਮੈਂ ਅਕਸਰ ਕਹਿੰਦਾ ਇਸ ਗੱਲ ਨੂੰ ਕਿ ਐਂਬੂਲੈਂਸ ਕੀ ਸਾਇਰਨ ਕੀ ਆਵਾਜ਼ ਜਬ ਤੱਕ ਸਮਝ ਮੇ ਨਹੀਂ ਆਏਗੀ ਜਬ ਤੱਕ ਉਹ ਸਾਇਰਨ ਕੀ ਆਵਾਜ਼ ਆਪਕੇ ਘਰ ਸੇ ਨਾ ਆਏ ਯੂ ਰਾਈਟ ਜਿਸ ਤਨ ਲਾਗੇ ਸੋ ਤਨ ਜਾਣੇ ਅਵਰ ਕੇ ਜਾਣੇ ਪੀਰ ਪਰਾਈ ਜਦੋਂ ਆਪਣੇ ਘਰੋਂ ਆਵਾਜ਼ ਆਉਂਦੀ ਨਾ ਐਂਬੂਲੈਂਸ ਦੀ ਤਾਂ ਪਤਾ ਲੱਗਦਾ ਇਨਸਾਨ ਨੂੰ ਕਿ ਦਰਦ ਕੀ ਹੁੰਦਾ ਐਂਬੂਲੈਂਸ ਦੇ ਸਾਇਰਨ ਦਾ ਕਿਸੇ ਦੀ ਜਾਨ ਫਸੀ ਹੋਈ ਹੈ ਤੁਸੀਂ ਉਹਨੂੰ ਰਾਹ ਨਹੀਂ ਦੇ ਰਹੇ ਕਿੰਨੀਆਂ ਡੈਥਸ ਹੋ ਜਾਂਦੀਆਂ ਮੈਮ ਮੋਸਟਲੀ ਰਸਤਿਆਂ 'ਚ ਕਾਰਡੀਅਕ ਅਰੈਸਟ ਦੇ ਕੇਸਿਸ ਹੁੰਦੇ ਨੇ ਕਈਆਂ ਦੀ ਡਿਲੀਵਰੀ ਜਿਹੜੀ ਹੁੰਦੀ ਹੈ ਐਂਬੂਲੈਂਸ ਹੋ ਜਾਂਦੀ ਹੈ ਪ੍ਰੈਗਨੈਂਟ ਲੇਡੀਜ਼ ਦੀ ਐਂਡ ਕਈ ਰੋਡ ਐਕਸੀਡੈਂਟ ਦੇ ਕੇਸਿਸ ਹੁੰਦੇ ਨੇ ਮੈਮ ਇਮੀਡੀਏਟਲੀ ਟਰਾਂਸਪੋਰਟ ਕਰਨਾ ਹੁੰਦਾ ਹੈਡ ਇੰਜਰੀਜ਼ ਹੁੰਦੀਆਂ ਨੇ ਲੇਕਿਨ ਉਹ ਸਰਵਾਈਵ ਨਹੀਂ ਕਰ ਪਾਉਂਦੇ 1 ਘੰਟਾ ਲੱਗ ਜਾਂਦਾ ਐਂਬੂਲੈਂਸ 'ਚ ਤੇ ਅਸੀਂ ਇੱਕ ਆਲਰੇਡੀ ਕੈਂਪੇਨ ਚਲਾ ਰਹੇ ਹਾਂ ਕਿ ਐਟਲੀਸਟ ਦਿੱਲੀ ਬਿਕੋਜ਼ ਆਈ ਵਿਲ ਟਾਕ ਅਬਾਊਟ ਦਿੱਲੀ ਬਿਕੋਜ਼ ਵੀ ਆਰ ਬੇਸਡ ਇਨ ਦਿੱਲੀ ਐਂਡ ਵੀ ਵਰਕ ਇਨ ਦਿੱਲੀ ਦਿੱਲੀ ਸ਼ਹਿਰ ਦੇ ਅੰਦਰ ਇੱਕ ਬਿਕੋਜ਼ ਮੈਮ ਜਿਵੇਂ ਅਮਰੀਕਾ ਦੇ ਅੰਦਰ ਵਾਸ਼ਿੰਗਟਨ ਡੀਸੀ 'ਚ ਕੁਛ ਹੋਏਗਾ ਤਾਂ ਪੂਰੇ ਕੰਟਰੀ 'ਚ ਉਹਦਾ ਇੰਪੈਕਟ ਜਾਏਗਾ ਬਿਲਕੁਲ ਇੰਡੀਆ ਦੇ ਅੰਦਰ ਜੇ ਦਿੱਲੀ ਦੇ ਅੰਦਰ ਕੁਛ ਹੁੰਦਾ ਪੂਰੇ ਇੰਡੀਆ 'ਚ ਇੰਪੈਕਟ ਜਾਂਦਾ ਕੈਪੀਟਲ ਹੈਗੀ ਹੈ ਕੈਪੀਟਲ ਦੇ ਅੰਦਰ 2010 ਦੇ ਅੰਦਰ ਕਾਮਨਵੈਲਥ ਗੇਮਸ ਦੇ ਅੰਦਰ ਪੋਲੀਟੀਸ਼ੀਅਨ ਵਾਸਤੇ ਵੀਆਈਪੀ ਵਾਸਤੇ ਸਪੋਰਟਸਮੈਨ ਵਾਸਤੇ ਸਾਰਾ ਸਾਰਾ ਦਿਨ 1 ਮਹੀਨਾ ਪੂਰਾ ਲੇਨ ਰਿਜ਼ਰਵ ਕਰਤੀ ਜੇ ਤੁਸੀਂ ਐਂਟਰ ਕਰੋਗੇ ਉਸ ਲੇਨ ਦੇ ਅੰਦਰ ਇਹਦਾ ਮਤਲਬ ਡੂਏਬਲ ਹੈ ਨਾ ਡੂਏਬਲ ਹੈ ਤੇ ਹੋ ਰਿਹਾ ਹੈ ਬਟ ਵਾਈ ਨਾਟ ਫॉर ਐਂਬੂਲੈਂਸ ਯਾ ਥੀਸ ਆਰ ਡਬਲ ਸਟੈਂਡਰਡਸ ਮਤਲਬ ਸਪੋਰਟਸਮੈਨ ਉੱਥੇ ਜਾ ਰਹੇ ਕਾਮਨਵੈਲਥ ਗੇਮ ਦੇ ਅੰਦਰ ਉਹਦੇ ਲਈ ਜਗ੍ਹਾ ਇੱਕ ਖਾਲੀ ਹੋ ਰਿਜ਼ਰਵ ਹੈ ਹਾਂ ਜੇ ਕੋਈ ਵੀਆਈਪੀ ਜਾ ਰਿਹਾ ਹੈ ਮਿਨਿਸਟਰ ਸਾਹਿਬ ਜਾ ਰਹੇ ਨੇ ਉਹਨਾਂ ਲਈ ਰਿਜ਼ਰਵ ਹੈ ਇੱਥੇ ਐਂਬੂਲੈਂਸ ਦੇ ਅੰਦਰ ਬੰਦਾ ਮਰ ਜਾਏ ਉਹਦੀ ਜਾਨ ਦੀ ਕੋਈ ਇੱਥੇ ਕੋਈ ਕੀਮਤ ਹੀ ਨਹੀਂ ਹੈ ਇਹ ਇਹ ਪ੍ਰੋਬਲਮ ਹੈਗੀ ਹੈ ਕਿ ਸਾਡੀ ਜਿਹੜੀ ਗਵਰਨਮੈਂਟ ਹੈਗੀ ਹੈ ਮੈਮ ਉਹ ਦੇ ਆਰ ਵਰਕਿੰਗ ਔਨ ਰਿਐਕਟਿਵ ਸਟੈਂਸ ਰਾਦਰ ਦੈਨ ਵਰਕਿੰਗ ਔਨ ਪ੍ਰੋਐਕਟਿਵ ਸਟੈਂਸ ਇੱਥੇ ਕੀ ਹੁੰਦਾ ਹੈ ਕਿ ਜੇ ਕੋਈ ਫੰਡ ਅਲਾਟ ਹੁੰਦਾ ਹੈ ਤੇ ਉਹ ਸੋਚਦੇ ਨੇ ਜਬ ਆ ਜਾਏਗਾ ਡਿਜ਼ਾਸਟਰ ਤਬ ਦੇਖेंगे ਲਗਾ ਦੇਣਗੇ ਜੇ ਤੁਸੀਂ ਪ੍ਰੀਪੇਅਰਨੈਸ ਤੇ ਪੈਸਾ ਲਾ ਦੋਗੇ ਤੇ ਰਿਲੀਫ ਤੇ ਜਿਹੜਾ ਤੁਹਾਡਾ ਪੈਸਾ ਲੱਗਣਾ ਉਹ ਆਟੋਮੈਟਿਕਲੀ ਕੱਟ ਹੋ ਜਾਏਗਾ ਇੱਥੇ ਸਿਸਟਮ ਦੇ ਅੰਦਰ ਇੱਕ ਬਹੁਤ ਬੜਾ ਲੈਗ ਆ ਰਿਹਾ ਜਿਹਨੂੰ ਕਹਿੰਦੇ ਨੇ ਉਹਨੂੰ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸੋ ਵੀ ਹੈਵ ਬੀਨ ਰਨਿੰਗ ਦੀਸ ਐਂਬੂਲੈਂਸਿਸ ਫॉर द लास्ट 25 ਇਅਰਸ ਐਂਡ ਜਿਵੇਂ ਤੁਸੀਂ ਮੈਨੂੰ ਪੁੱਛਿਆ ਕਿ ਹਾਊ ਡਿਡ ਆਈ ਗੋਟ ਇਨਵੋਲਵਡ ਹਾਂਜੀ ਮੈਮ ਜਦੋਂ ਮੈਂ ਛੋਟਾ ਸੀਗਾ ਤੇ ਮੇਰੇ ਫਾਦਰ ਸਾਹਿਬ ਸ਼ੁਰੂ ਤੋਂ ਹੀ ਐਂਬੂਲੈਂਸ ਹੀ ਟਰੈਵਲ ਕਰਦੇ ਨੇ ਅੱਛਾ ਜੀ ਬਿਕੋਜ਼ ਉਹਨਾਂ ਦੀ ਇੱਕ ਆਪਣੀ ਸੋਚ ਹੈ ਕਿ ਜਿੱਥੇ ਵੀ ਉਹ ਜਾਂਦੇ ਨੇ ਕਿ ਜੇ ਆਸ-ਪਾਸ ਕੋਈ ਐਮਰਜੈਂਸੀ ਹੁੰਦੀ ਹੈ ਤੇ ਰਾਦਰ ਦੈਨ ਵੇਟਿੰਗ ਫॉर ਐਂਬੂਲੈਂਸ ਟੂ ਕਮ ਓਵਰ ਦੈਨ ਰਿਸਪੋਂਡ ਹੀ ਰਿਸਪੋਂਡਸ ਡਾਇਰੈਕਟਲੀ
और कई ऐसे केसेस होते हैं कि यू नो ही इज समवेयर ही सीज अ रोड एक्सीडेंट और मे बी देयर सम कॉल उन्होंने अराउंड कोई कॉल आती है ते वो खुद रिस्पोंड कर देने एम्बुलेंस में जाके ते ही यूज्ड टू ड्रॉप मी टू स्कूल इन एम्बुलेंस कई बार ऐसा भी है कि स्कूल मैं छड़न जाते थे डेड बॉडी वाली जी फ्यूनरल वैन होती है अंदर जाते थे वो चीजा सो ऑलवेज रेडी फॉर दिस ऑलवेज रेडी हां ते वो चीजा मेरे अंदर मैं शुरू तो आई मीन स्कूल जाना एम्बुलेंस के अंदर मेरे फ्रेंड्स भी पूछते थे कई लोग की बुरा भी मानते थे टू बी वेरी ऑनेस्ट बट हौली हौली मेरे अंदर चीजा आदि गई जिम्मे डैड मैं दसते गल करते 2015 के अंदर मेरे लाइफ बहुत बड़ा चेंज आया मैम मैं बैचलर्स की सोशल वर्क एंड माई डैड टुक मी टू नेपाल अर्थक्वेक आया साड़ी रिलीफ टीम्स ने उत्थे कम्युनिटी किचन सेटअप की उत्थे मेडिकल सर्विस एंड रिलीफ कैंप अर्थक्वेक आया वेरी मैसिव अर्थक्वेक okay and death toll bahut zyada si ka I mean literally villages were flattened across matlab pura ekdam collapse kar gaya nepal aur aaj tak utte reconstruction chal rahi hai tusi yeah dekho ki bahut bada matlab ek massive earthquake utthe aayi si and thousands of people died so we you know performed mass cremation of dead bodies there matlab 100 dead body ikatthiyan chaliyan utthe jo jit ki umar hogi todi any traumatic environment de vich jadon You can you know ek transformative moment sigi ki umar hoegi us vele twadi I was 21 please hold on to your thought choti ji break leke wapas aa hazir honne ha thank you so much for being here joji ji because thoda is vele almost midnight hai and I'm so grateful ke you accepted this request कि यू नो सारे नाल मिलाना चाहती सी और तुसी क्या ठीक है जबकि सारा दिन तुसी काम कर दे एंड बिफोर शो ऑलसो मैंने पता है कि बड़ा मुश्किल सी तुहाडे नाल गल करन वास्ते सो वीवर कि तुसी नेपाल एक जिहड़ा ट्रांसफॉर्मेटिव मोमेंट थोड़ी सीगी जदों तुसी ट्रोमैटिक एनवायरमेंट गए हो अर्थक्वेक वेले ते की होया दसो मैम डेवलपिंग कंट्री है नेपाल एंड साडी रेस्क्यू टीम उत्थे गई रिलीफ टीम्स गई साडियां जी उत्थे असी की देखिया कि सब तो पहला ते बिल्डिंगा कलैप्स कर गई हूँ जेडे मापे बाहर से छोटे छोटे बच्चे यू नो देवस्टा कंडल रबल जो बिल्डिंग कलैप्स कर गई तो डेबरी हों जो थले बच्चे दबे हुए हैं डेड बॉडीज बच्चे की छोटे छोटे बच्चों की बुजुर्गों की मतलब मैं तो यहोजा सीन देखा है कि डेड बॉडी दो दिन तो तीन दिन तो दबी हुई है बिकॉज डिजास्टर के अंदर हमेशा जो पेशेंट्स होंगे ने जी कैजुअलिटी होंगी है विक्टिम्स होंगे ने सर्वाइवर्स उन्होंने पहले रेस्क्यू कराया जाता है एक रूल होंगे डेड बॉडी को बाद कराया जाता है प्रायोरिटी दी जाती है टू द सर्वाइवर्स और अलाइव एनीबॉडी हु इज ब्रीदिंग या या सो आई हैव सीन इंस्टेंसेस देयर जिथे मैंने अज तक चीज नहीं बोलती कैंप असी आई डी बी कैंप सैटअप किए थे इंटरनली डिस्प्लेस्ड पर्सन वास्ते रिलीफ कैंप कहते हैं जी मेकशिफ्ट टेंट होंगे वो देयर वाज अ फैमिली ओदे दो बच्चे सीगे दोनों बच्चे दबे हुए थले एंड दे डाइड ते बच्चों की डेड बॉडी दबी हुई थी तो एजेंसीज ने कहा कि मैम निकालेंगे बच्चों को रेस्क्यू कराएंगे लेकिन अभी एक दो दिन लग सकते हैं हूँ बच्चों की दोनों की डेड बॉडी पई है माँ उ बहर रोटी बना के खा रही है ते एक मतलब वो बड़ा बियॉन्ड शॉकिंग यार कि मतलब टोटल कलैप्स सीगा सिस्टम बिकॉज यू नो डेवलपिंग कंट्री है ऑब्वियसली गल है कि किसी ने सोचा नहीं चाहिए ना अर्थ क्वेक आ जाएगा फिर उ मतलब खाण पीन की बहुत प्रॉब्लम सी उ बिकॉज जो होमलैस हो गए लोग एक रात के अंदर ही उस तो बाद रहन की जी प्रॉब्लम सी कोई टैंपररी शैल्टर नहीं सी उत्थे वो कैंप सैटअप किए गवर्नमेंट ने साड़ी ऑर्गनाइजेशन उन्होंने सैटअप किए असी दो विलेजेस नू अडॉप्ट किया उत्थे जी पॉपुलेशन सी उन्होंने कम्युनिटी किचन सैटअप की उन्होंने खाण पीन की प्रॉब्लम ना आए सो तीन दिन दिन तीन बार उन्होंने मील्स देनिया उस तो बाद एक बहुत बड़ा एक चैलेंज सी उ हाइजीन सर्विस मेनटेन करना 1 लाख बंदा रोड से आ गया 2 लाख बंदे रोड से आ गए वॉशरूम कितने जाएंगे तो उन्होंने वॉशरूम सैटअप करने मूवेबल जो होंगे ने एक बहुत बड़ा चैलेंज सी मतलब नहीं तो पर्सनल लेवल पे की चेंज आया थोड़े
चेंज है कि मैम इन चीजा देख के लग गया कि इतने हाल है जो दिल्ली शहर के अंदर या इंडिया के अंदर कितने अर्थक्वेक आ गया तो इस तो माड़ा हाल होगा साड़ी तो पॉपुलेशन डेंसिटी बहुत ज्यादा है। और इफ यू टॉक अबाउट दिल्ली, दिल्ली इटसेल्फ लाइज ऑन द सिस्मिक जोन 4, इट इज ऑन द हिमालयन बेल्ट, अच्छा इन्ना अर्थक्वेक प्रोन है। 70 to 80% ऑफ द बिल्डिंग्स आर आइदर अनऑथराइज्ड या बिल्ट इन अ वे व्हिच इज नॉट सेफ, दे डोंट फॉलो द यू नो BIS स्टैंडर्ड्स। किसी ਨੂੰ ਇੱਥੇ ਅਰਥਕਵੇਕ ਪ੍ਰੀਪੇਅਰਨੈਸ ਦੀ ਟ੍ਰੇਨਿੰਗ ਨਹੀਂ ਹੈ, ਕਿਸੇ ਨੂੰ CPR ਦੇਣਾ ਨਹੀਂ ਆਉਂਦਾ, ਇੰਜਰੀ ਨੂੰ ਕਿਵੇਂ ਟੈਕਲ ਕਰਨਾ ਨਹੀਂ ਆਉਂਦਾ, ਆਪਣੇ ਆਪ ਨੂੰ ਕਿਵੇਂ ਤੁਸੀਂ ਬਾਹਰ ਕੱਢਣਾ ਹੈ, ਕਿਵੇਂ ਆਪਣੇ ਆਪ ਨੂੰ ਤੁਸੀਂ ਇਫ ਦ ਫੈਮਿਲੀ ਸਟਕ ਤੇ ਉਹਨੂੰ ਰੈਸਕਿਊ ਕਿਵੇਂ ਕਰਾਉਣਾ ਹੈ ਉਹ ਕਿਸੇ ਨੂੰ ਨਹੀਂ ਆਉਂਦਾ, ਪੈਨਿਕ ਨਹੀਂ ਕਰਨਾ, ਇਹ ਬੜੀ ਚੀਜ਼ਾਂ ਹੈਗੀਆਂ ਨੇ ਯੂ ਨੋ। ਬੇਸਿਕਲੀ ਇਹਨੂੰ ਕਹਿੰਦੇ ਨੇ ਸਰਵਾਈਵਲ ਸਕਿੱਲਸ, ਬੇਸਿਕ ਜਿਹੜੇ ਸਰਵਾਈਵਲ ਸਕਿੱਲਸ ਹੈ ਕਿਸੇ ਨੂੰ ਨਹੀਂ ਆਉਂਦੇ ਇੱਥੇ। ਇਫ ਯੂ ਟਾਕ ਅਬਾਊਟ ਚਿਲਡਰਨ ਇਨ ਸਕੂਲ, ਯੂ ਟਾਕ ਅਬਾਊਟ ਚਿਲਡਰਨ ਇਨ ਕਾਲਜਸ, ਦੇ ਡੋਨਟ ਨੋ, ਕਿਸੇ ਨੂੰ ਨਹੀਂ ਪਤਾ। ਤੇ ਅਸੀਂ ਉਥੋਂ ਮੇਰੇ ਉਥੋਂ ਦਿਮਾਗ 'ਚ ਆਇਆ ਕਿ ਯਾਰ ਰਾਦਰ ਦਨ ਗੋਇੰਗ ਫॉर ਮਾਸਟਰ ਇਨ ਸੋਸ਼ਲ ਵਰਕ ਆਈ ਸ਼ੁਡ ਗੋ ਫॉर ਮਾਸਟਰ ਇਨ ਡਿਜ਼ਾਸਟਰ ਮੈਨੇਜਮੈਂਟ। ਦੈਨ ਆਈ ਅਪਰੋਚ ਮਾਈ ਡੈਡ ਐਂਡ ਸੈਡ, ਜੋ ਅਸੀਂ ਵਾਪਸ ਆ ਗਏ ਨੇਪਾਲ ਤੋਂ, ਉੱਥੇ ਇਨ ਫੈਕਟ ਦ ਦੈਨ ਪ੍ਰਾਈਮ ਮਿਨਿਸਟਰ ਵਾਸ ਮਿਸਟਰ ਕੋਇਰਾਲਾ, ਤੇ ਪ੍ਰਾਈਮ ਮਿਨਿਸਟਰ ਨੇ ਸਾਡੀ ਟੀਮ ਨੂੰ ਬੁਲਾ ਕੇ ਉੱਥੇ ਸਨਮਾਨਿਤ ਕੀਤਾ ਸੀ ਕਿ ਇੱਕ ਬਹੁਤ ਅੱਛਾ ਹਿਊਮੈਨਿਟੇਰੀਅਨ ਅਸੀਂ ਉੱਥੇ ਸਰਵਿਸ ਆਪਣੀ ਪ੍ਰੋਵਾਈਡ ਕੀਤੀ ਹੈ ਫ੍ਰੀ ਆਫ ਕਾਸਟ। ਉੱਥੋਂ ਆ ਕੇ ਮੈਂ ਆਪਣੇ ਡੈਡ ਨੂੰ ਕਿਹਾ ਕਿ ਡੈਡ ਰਾਦਰ ਦੈਨ ਗੋਇੰਗ ਫॉर ਸੋਸ਼ਲ ਵਰਕ ਮੈਨੂੰ ਡਿਜ਼ਾਸਟਰ ਮੈਨੇਜਮੈਂਟ ਮਾਸਟਰਸ ਕਰਨੀ ਹੈ। I researched and then went to Coventry University, England. उते MSc Disaster Management offer हुई, मैं उते apply की था। I went there, I stayed there. उते मैं अपनी MSc Disaster Management complete की थी। I came back, then I deliberately I worked in Punjab government, then I work मैं Delhi से भी work की था। मैं देखा कि government the system क्यों work करता disaster management के अंदर। Then there were lot of you know shortcomings, deficiencies, gaps. ਜਦ ਤੱਕ ਡਿਸੀਜਨ ਲਿਖਤੇ ਜਾਂਦੇ ਨੇ ਤਾਂ ਤੱਕ ਤਾਂ ਪਤਾ ਨਹੀਂ ਕਿੰਨਾ ਨੁਕਸਾਨ ਹੋ ਜਾਂਦਾ ਹੈ। ਜੀ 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 ਕੋਈ ਸੀਰੀਅਸਨੈਸ ਨਹੀਂ ਹੈ ਡਿਜ਼ਾਸਟਰ ਮੈਨੇਜਮੈਂਟ ਨੂੰ ਲੈ ਕੇ। ਤੇ ਦੈਨ ਵੀ ਸਟਾਰਟਡ ਵਰਕਿੰਗ ਔਨ ਆਬਵੀਅਸਲੀ ਵੀ ਆਗਮੈਂਟਡ ਦਾ ਸਰਵਿਸਿਸ, ਜਿਵੇਂ ਐਂਬੂਲੈਂਸ ਸੀਗੀ ਉਹਦੇ ਅੰਦਰ ਅਸੀਂ ਐਮਰਜੈਂਸੀ ਰਿਸਪੌਂਸ ਟਾਈਮ ਨੂੰ ਐਡ ਕੀਤਾ ਕਿ ਯਾਰ ਪਹੁੰਚਾਉਣੀ ਤਾਂ ਹੈ ਐਂਬੂਲੈਂਸ, ਇਤਨੇ ਮਿੰਟ ਮੈਂ ਪਹੁੰਚਾਉਣੀ ਹੈ। ਵਾਹ। ਔਰ ਜਿਵੇਂ ਗਵਰਨਮੈਂਟ ਦੀ ਐਂਬੂਲੈਂਸ ਆਉਂਦੀ ਹੈ ਖਾਲੀ ਹੁੰਦੀ ਹੈ। होल्ड ऑन टू योर थॉट, बड़े सारे थोड़े वास्ते मैसेजेस आ रहे हैं, बहुत तारीफ कर रहे हैं सारे, सोच रहे हैं दैट वाज योर मॉम्स पिक्चर, नो दैट वाज योर मॉम। हाँ, क्योंकि असी वाकई आई विश के पॉसिबल हुंदा है नो कि तुसी क्या कि और सेपरेट हाउस च रह रहे ने कि उन्होंने भी गल हो सकती, बट लेट मी टेक कॉल एंड देन विल कॉन्टिन्यू। हैलो, हैलो, हाँ जी, सत श्री अकाल। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅਰਵਿੰਦ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਕੀ ਕਹਿੰਦੇ ਹੋ ਅੱਜ? ਮੇਰੇ ਕੋਲ ਕਹਿਣ ਨੂੰ ਪਤਾ ਨਹੀਂ ਭੈਣ ਜੀ ਕੀ ਹੈ ਤੇ ਕਿਸ ਤਰ੍ਹਾਂ ਨੂੰ ਮੈਂ ਕਦੇ ਐਕਸਪਲੇਨ ਕਰਾਂਗਾ। ਸਭ ਤੋਂ ਪਹਿਲਾਂ ਜਿਹੜੀ ਮੈਂ ਫਤਿਹ ਬੁਲਾਈ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕੁਛ ਸਾਡੇ ਨਾਲ ਦੁਨੀਆਂ ਦੇ ਵਿੱਚ ਬੀਤ ਰਿਹਾ ਉਹ ਉਹਦੇ ਖਾਲਸਾ ਉਹਦੀ ਹੀ ਫਤਿਹ ਆ। ਤਾਂ ਫਤਿਹ ਤੁਸੀਂ ਦਿੱਲੀ ਵਿੱਚ ਦੇਖ ਵੀ ਰਹੇ ਹੋ ਜਿਸ ਤਰ੍ਹਾਂ ਸਟੈਪ ਬਾਏ ਸਟੈਪ ਖਾਲਸਾ ਅੱਗੇ ਵੱਧ ਰਿਹਾ। ਖਾਲਸੇ ਨਾਲ ਖਾਲਸਾ ਸੀ ਜ਼ਰੂਰੀ ਪੱਗਾਂ ਵਾਲੇ ਖਾਲਸਾ ਨਾ ਰਹੀਏ ਜਿਹੜੇ ਬਿਨਾਂ ਪੱਗਾਂ ਤੋਂ ਖਾਲਸੇ ਨਾਲ ਅਗਾਂਹ ਇਸ ਵੇਲੇ ਹੋ ਗਏ ਸਾਡੇ ਖਾਲਸੇ ਨਾਲ ਚੱਲ ਰਹੇ ਨੇ ਜੀ। ਦਿਲ ਨੂੰ ਦੁੱਖ ਹੁੰਦਾ, ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਤੁਸੀਂ ਜਿੰਨੇ ਦੇਰ ਸਾਹਿਬ ਐਬਸੈਂਟ ਰਹੇ ਪ੍ਰੋਗਰਾਮ ਦੇਣ ਤੋਂ ਉਹ ਮਨ 'ਚ ਇੱਕ ਸੱਚੇ ਦਿਲ ਨਾਲ ਗੱਲ ਕਰਨ ਵਾਲਾ ਇਨਸਾਨ ਜਿਹਾ ਸਾਡੇ ਜੋ ਮਿਸਿੰਗ ਆ। ਹਾਲਾਂਕਿ ਤੁਹਾਡੀ ਸਾਰੀ ਦੀ ਸਾਰੀ ਟੀਮ ਜਸ ਪੰਜਾਬੀ ਦੀ ਇਟਸ ਵੰਡਰਫੁਲ ਵੰਡਰਫੁਲ ਵੰਡਰਫੁਲ, ਆਈ ਹੈਵ ਨੋ ਵਰਡਸ। ਥੈਂਕ ਯੂ। ਦਿੱਲੀ ਆਇਆ ਹੈ ਕਿ ਜੋ ਕੁਛ ਤੁਸੀਂ ਕਰ ਰਹੇ ਹੋ ਇਹਦੇ 'ਚ ਇੱਕ ਮੋਰਲ ਸਪੋਰਟ ਜਿਹੜੀ ਅਸੀਂ ਸਭ ਤੋਂ ਜ਼ਿਆਦਾ ਦੇ ਸਕਦੇ ਹਾਂ। ਜਿਹੜੇ ਸਭ ਤੋਂ ਵੱਧ ਕੰਮ ਕਰ ਰਹੇ ਨੇ ਤਿੰਨ ਬੱਚੇ ਜਿਹੜੇ ਨੇ ਮਿਸਿਜ ਵੀ ਉਹ ਨਰਸ ਨੇ, ਤੇ ਮੈਂ ਭਗਤ ਪੂਰਨ ਸਿੰਘ ਜੀ ਤੋਂ ਪ੍ਰੇਰਿਤ ਹੋ ਕੇ ਆਪ ਦੇ ਅੱਗੇ ਅਸਿਸਟੈਂਟ ਨਰਸਿੰਗ ਦਾ ਕੀਤਾ ਬਹੁਤ ਔਰ ਫਰੰਟ ਲਾਈਨ ਤੇ ਨੇ ਜੀ। ਥੈਂਕ ਯੂ ਸੋ ਮਚ ਜਸਪਾਲ ਜੀ, ਬਹੁਤ ਵਧੀਆ। ਨਾਲ ਹੀ ਇਹਨਾਂ ਨਾਲ ਗੱਲ ਸੁਣਦੀ ਹਾਂ ਤੁਹਾਡੀ, ਇੱਕ ਕੁਇਕਲੀ ਮੈਂ ਇੱਕ ਹੋਰ ਕਾਲ ਲੈ ਰਹੀ ਹਾਂ। ਜਸਪਾਲ ਜੀ, ਤੁਹਾਡਾ ਸਾਥ ਇਮੋਸ਼ਨਲੀ ਮੋਰਲੀ ਦੇਣਾ ਦੇਣ ਦੀ ਗੱਲ ਕਰ ਰਹੇ ਨੇ, ਨਾਲ ਹੀ ਆਫਕੋਰਸ ਜਸ ਪੰਜਾਬੀ ਦੀ ਤਾਰੀਫ ਕਰ ਰਹੇ ਨੇ, ਬਟ ਆਪਣੇ ਪਰਿਵਾਰ ਦੀ ਗੈਸਟ ਦੇ ਸਾਹਮਣੇ ਤਾਰੀਫ ਨਾ, ਮੈਂ ਥੋੜ੍ਹੀ ਸ਼ਰਮ ਆ ਜਾਂਦੀ ਹੈ ਮੈਨੂੰ। ਬਟ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਗੁਰਦੀਪ ਜੀ ਦੱਸੋ ਕੀ ਕਹੋਗੇ? ਹਾਂਜੀ, ਜਿਹੜੀ ਜੋ ਚੀਜ਼ ਜੀ ਦੀ ਵੀ ਬਹੁਤ ਸਰਾਹਨਾ ਸੁਣ ਕੇ ਇਹਨਾਂ ਦਾ ਦਿਲ ਕਰ ਰਿਹਾ ਸਰਾਹਨਾ ਕਰਨੇ ਨੂੰ ਜੀ, ਇਹਨਾਂ ਦੇ ਕੰਮ ਦੇਖ ਕੇ। ਅਰਵਿੰਦ ਜੀ, ਮੈਂ ਉਸ ਦਿਨ ਵੀ ਗੱਲ ਕੀਤੀ ਸੀ ਵੀ ਦੁਨੀਆ ਵਿੱਚ ਲੋਕ ਜਿਸ ਨੂੰ ਕਿਸਮਤ ਵਾਲੇ ਕਹਿੰਦੇ ਨੇ ਉਹਨਾਂ ਵਿੱਚ ਅੱਛਾਈ ਵਾਲਾ ਗੁਣ ਹੁੰਦਾ ਹੈ ਜੀ। ਬਿਲਕੁਲ, ਯੂ ਆਰ ਸੋ ਰਾਈਟ ਗੁਰਦੀਪ ਜੀ। ਕੋਈ ਖਾਸ ਸਵਾਲ ਜੋਜੀ ਜੀ ਵਾਸਤੇ ਤੁਹਾਡੇ ਕੋਲ ਹੈਗਾ ਤੇ ਦੱਸੋ, ਬਹੁਤ ਸਾਰੇ ਤਾਰੀਫ ਦੇ ਮੈਸੇਜਸ ਆ ਰਹੇ ਹਨ। ਮੈਂ ਆਪਣੀ ਫਿਲਾਸਫੀ ਦੀ ਗੱਲ ਕਰਾਂਗਾ, ਗੰਦਗੀ ਦੀ ਬਦਬੂ ਔਰ ਅੱਛਾਈ ਦੀ ਖੁਸ਼ਬੂ
ਦੀਵਾਰਾਂ ਵਿੱਚ ਕੰਧਾਂ ਵਿੱਚ ਕਦੇ ਨਹੀਂ ਕੈਦ ਹੋ ਸਕਦੀ, ਇੱਕ ਨਾ ਇੱਕ ਦਿਨ ਸਾਹਮਣੇ ਆ ਜਾਂਦੀ ਹੈ। ਜੀ ਜੀ ਜੀ, ਅਛਾਈ ਦੀਆਂ ਜੜ੍ਹਾਂ ਉੱਥੇ ਹੀ ਪਲਦੀਆਂ ਅਰਵਿੰਦ ਜੀ ਨੇ, ਜਦੋਂ ਅਸੀਂ ਦੂਸਰੇ ਦੀ ਅਛਾਈ ਦੀ ਤਾਰੀਫ ਕਰਦੇ ਹਾਂ। ਇਹ ਨੋਟ ਕਰ ਲੈ ਉਹ ਗੱਲ, ਅਗਰ ਆਪ ਦੂਸਰੇ ਦੀਆਂ ਅਛਾਈਆਂ ਦੀ ਤਾਰੀਫ ਨਹੀਂ ਕਰ ਰਹੇ ਤਾਂ ਆਪ ਦੇ ਅੰਦਰ ਅਛਾਈ ਨਹੀਂ ਬੁਰਾਈ ਪਲ ਰਹੀ ਹੈ। ਧਿਆਨ ਰੱਖਣਾ, ਜੋ ਡਿਜ਼ਰਵ ਕਰਦਾ ਹੈ ਤਾਰੀਫ ਦੇ ਲਈ ਉਸਦੀ ਤਾਰੀਫ ਕਰਨੀ ਹੈ। ਮੇਰੀ ਕੋਈ ਕੁਐਸਚਨ ਨਹੀਂ ਇਹਨਾਂ ਅੱਗੇ, ਮੈਨੂੰ ਪਤਾ ਹੈ ਕਿ ਅਛਾਈ ਦੀਆਂ ਜੜ੍ਹਾਂ ਦੇ ਵਿੱਚ ਜੇ ਅਛਾਈ ਦੀ ਤਾਰੀਫ ਨਹੀਂ ਕੀਤੀ ਤੇ ਅਛਾਈ ਨਹੀਂ ਪਲੇਗੀ। ਇਹ ਬੱਚੇ ਦੀ ਅਛਾਈ ਦੀ ਤਾਰੀਫ ਕਰਨਾ ਬਣਦਾ ਆ, ਤੁਸੀਂ ਕਰ ਰਹੇ ਹੋ ਤਾਂ ਹੀ ਇਹ ਪ੍ਰਫੁੱਲਤ ਕਰੇਗਾ। ਇਹਦੀ ਵੱਲ ਦੇਖ ਦੇਖ ਕੇ ਹੋਰ ਵੀ ਪ੍ਰਫੁੱਲਤ ਹੋਣਗੇ। ਮੈਨੂੰ ਵੀ ਗੁਰੂ ਸਾਹਿਬ ਨੇ, ਮੇਰੇ ਕੁਦਰਤ ਨੇ ਮੈਨੂੰ ਚਾਰ ਜਾਨਾਂ ਬਚਾਉਣ ਦਾ ਮੇਰੇ ਜੁੰਮੇ ਦਿੱਤਾ ਸੀ ਕੰਮ, ਮੈਂ ਚਾਰ ਜਾਨਾਂ ਅੱਜ ਤੱਕ ਬਚਾ ਚੁੱਕਿਆ। ਥੈਂਕ ਯੂ ਸੋ ਮਚ ਗੁਰਦੀਪ ਜੀ। ਮੈਂ ਨਹੀਂ ਕੀਤਾ, ਇਹ ਗੁਰੂ ਸਾਹਿਬ, ਇਹ ਕੁਦਰਤ ਕਰਾਉਂਦੀ ਆ ਕਿ ਇਹ ਬੰਦਾ ਡਿਜ਼ਰਵ ਕਰਦਾ ਹੈ, ਇਹ ਕਰ ਸਕਦਾ। ਇਸੇ ਲਈ ਸ਼ਾਇਦ ਮੇਰੇ ਕੋਲੋਂ ਵੀ ਚਾਰ ਜਾਨਾਂ ਬਚਾਉਣ ਦਾ ਗੁਰੂ ਸਾਹਿਬ ਨੇ ਕੀਤਾ। ਮੈਂ ਡਲਥਲ ਚ ਵੀ ਇੱਕ ਪਾਇਲਟ ਦੀ ਜਾਨ ਬਚਾਈ ਹੈ, ਉਹ ਗੁਰੂ ਸਾਹਿਬ ਨੇ ਮੈਨੂੰ ਹੁਕਮ ਦਿੱਤਾ, ਮੈਂ ਕੀਤਾ। ਥੈਂਕ ਯੂ ਸੋ ਮਚ ਗੁਰਦੀਪ ਜੀ, ਬਹੁਤ ਵਧੀਆ। ਦੇਖੋ ਅਸੀਂ ਕਿੰਨੇ ਖੁਸ਼ ਹੁੰਦੇ ਹਾਂ ਕੋਈ ਇੱਕ ਜਾਨ ਪੂਰੀ ਜ਼ਿੰਦਗੀ 'ਚ ਵੀ ਸਾਡੇ ਸਾਨੂੰ ਲੱਗੇ ਕਿ ਸਾਡੇ ਰਾਹੀਂ ਗੁਰੂ ਸਾਹਿਬ ਨੇ ਬਚਾਈ ਹੈ। ਪਰ ਹੈਟਸ ਆਫ ਟੂ ਯੂ ਐਂਡ ਯੂਰ ਫੈਮਿਲੀ ਜੋਜੀ ਜੀ, ਕਿ ਤੁਸੀਂ ਇਸ ਚੀਜ਼ ਨੂੰ ਮਤਲਬ ਆਪਣਾ ਵਿਵਸਾਏ ਵੀ ਨਹੀਂ ਕਹਿ ਸਕਦੇ, ਕਿਉਂਕਿ ਯੂ ਆਰ ਡੂਇੰਗ ਆਲ ਬਾ ਫਰੀ। ਸੋ ਮੇਰਾ ਸਵਾਲ ਇਹ ਵੀ ਸੀਗਾ ਕਿ ਕਿਸ ਤਰ੍ਹਾਂ ਤੁਸੀਂ ਇੰਨੀ ਵੱਡੀ ਸੇਵਾ ਬਿਨਾਂ ਕੁਛ ਚਾਰਜ ਕੀਤੇ ਤੁਸੀਂ ਯੂ ਨੋ ਯੂ ਆਰ ਜਸਟ ਡੂਇੰਗ ਦਿਟ। ਬਟ ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਸੀ, ਪਲੀਜ਼ ਕੰਟੀਨਿਊ ਰੱਖਦੇ ਹਾਂ, ਕਿ ਤੁਸੀਂ ਫਿਰ ਡਿਜ਼ਾਸਟਰ ਮੈਨੇਜਮੈਂਟ ਦਾ ਪੜ੍ਹਾਈ ਕਰਕੇ ਆਏ। ਸੋ ਉਸ ਵੇਲੇ ਵਾਜ਼ ਇਟ ਫਰਸਟ੍ਰੇਟਿੰਗ ਔਰ ਵਾਜ਼ ਇਟ ਕਿ ਅਕੰਪਲਿਸ਼ਮੈਂਟ, ਕੀ ਡਿਫਰੈਂਸ ਹੈ ਡਿਵੈਲਪਡ ਔਰ ਡਿਵੈਲਪਿੰਗ ਵਰਲਡ ਦੇ ਵਿੱਚ? ਫਰਸਟ੍ਰੇਟਿੰਗ ਬਹੁਤ ਸੀਗਾ। ਮੈਂ ਜਿੱਥੇ ਰਹਿ ਕੇ ਆ, ਮੈਂ ਲੰਡਨ, ਸਕਾਟਲੈਂਡ, ਮੈਂ ਇਹਨਾਂ ਦੀ ਡਿਜ਼ਾਸਟਰ ਮੈਨੇਜਮੈਂਟ ਸਾਰੀ ਵਿਜ਼ਿਟ ਕੀਤੀ, ਜਿਹੜੀ ਆਰਗੇਨਾਈਜੇਸ਼ਨਸ ਹੈਗੀਆਂ ਉੱਥੇ ਵਰਕ ਕਰ ਰਹੀਆਂ। ਮੈਮ ਉੱਥੇ ਸਿਸਟਮ ਹੀ ਇੰਨਾ ਐਡਵਾਂਸ ਹੈ, ਅਜੇ ਹੁੰਦਾ ਕੁਛ ਨਹੀਂ। ਪਹਿਲਾਂ ਉਹਨਾਂ ਨੇ ਪ੍ਰੀਪੇਅਰਨੈਸ ਕੀਤੀ ਹੈ, ਕਮਿਊਨਿਟੀ ਪ੍ਰੀਪੇਅਰਨੈਸ। ਇੱਥੇ ਦਾ ਈਵਨ ਮੇਰੀ ਜਿਹੜੀ ਡਿਜ਼ਰਟੇਸ਼ਨ ਮੈਂ ਉੱਥੇ ਬਣਾਈ, ਮੈਂ ਆਏ ਰਿਸਰਚ ਔਨ ਦਿੱਲੀ, ਇੱਥੇ ਦਿੱਲੀ ਦੀ ਪ੍ਰੀਪੇਅਰਨੈਸ ਤਾਂ ਮੈਂ ਜ਼ੀਰੋ ਵੀ ਨਹੀਂ ਦੇ ਸਕਦਾ, ਸੋਚੋ। ਉਸ ਤੋਂ ਵੀ ਥੱਲੇ ਮਾਈਨਸ ਨੰਬਰ ਹੈਗੇ। ਇਟਸ ਸੈਡ ਬਟ ਰਿਸੋਰਸਿਸ ਵੀ ਘੱਟ ਹੈ, ਪਰ ਅਸੀਂ ਮੈਨੇਜਮੈਂਟ ਵੀ, ਨੈਸ਼ਨਲ ਕੈਪੀਟਲ ਟੈਰੀਟਰੀ ਜਿਹਦੇ ਦਿੱਲੀ, ਦਿੱਲੀ ਜਿਹੜੀ ਹੈਗੀ ਹੈ ਇੰਡੀਆ ਦੀ ਪਛਾਣ ਹੈ, ਕੈਪੀਟਲ ਜੀ। ਇੱਥੇ ਜਨਤਾ ਨੂੰ ਅਵੇਅਰਨੈਸ ਨਹੀਂ, ਸਰਕਾਰ ਕੋਲ ਮੈਕੈਨਿਜ਼ਮ ਨਹੀਂ, ਤੇ ਹਾਊ ਵਿਲ ਥਿੰਗਸ ਵਰਕ। ਜਦੋਂ ਮੈਂ ਉੱਥੋਂ ਜਦੋਂ ਆਇਆ, ਮੈਂ ਆਪਣੇ ਤਰੀਕੇ ਨਾਲ ਚੀਜ਼ਾਂ ਨੂੰ ਮੋਲਡ ਕੀਤਾ। ਮੈਂ ਸਾਡਾ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਸੈੱਲ ਹੈ ਉਹਦਾ ਚਾਰਜ ਦਿੱਤਾ, ਮੈਂ ਥੋੜ੍ਹਾ ਥੋੜ੍ਹਾ ਚੀਜ਼ਾਂ ਨੂੰ ਨਾ ਮੋਡੀਫਾਈ ਕੀਤਾ। ਜਿੱਦਾਂ ਲਾਈਕ ਐਂਬੂਲੈਂਸ ਸਰਵਿਸ ਸਾਡੀ 25 ਸਾਲ ਤੋਂ ਚੱਲ ਰਹੀ ਸੀ, ਮੈਂ ਉਹਦੇ ਅੰਦਰ ਐਮਰਜੈਂਸੀ ਰਿਸਪੋਂਸ ਟਾਈਮ ਇੱਕ ਮੈਂ ਡਿਫਾਈਨ ਕਰਤਾ ਕਿ ਯਾਰ ਪਹੁੰਚੇਗੀ ਤਾਂ ਸਹੀ, ਲੇਕਿਨ 7 ਸੇ 8 ਮਿੰਟ ਮੈਂ ਪਹੁੰਚੇਗੀ ਐਂਬੂਲੈਂਸ, ਤਾਂ ਫਾਇਦਾ ਪਹੁੰਚਾਉਣੇ। ਸੈਕਿੰਡਲੀ, ਤੁਸੀਂ ਅੱਜ ਵੀ ਦਿੱਲੀ ਦੇ ਅੰਦਰ ਗੌਰਮੈਂਟ ਦੀ ਐਂਬੂਲੈਂਸ ਨੂੰ ਫੋਨ ਕਰ ਲਓ, ਸਿੰਗਲ ਸਟ੍ਰੇਚਰ ਹੋਏਗਾ ਗੱਡੀ ਦੇ ਅੰਦਰ ਔਰ ਇੱਕ ਡਰਾਈਵਰ, ਤੁਹਾਨੂੰ ਪੇਸ਼ੈਂਟ ਨੂੰ ਸ਼ਿਫਟ ਵੀ ਆਪ ਕਰਨਾ ਪਏਗਾ। ਅੱਛਾ, ਇੰਨਾ ਬੁਰਾ ਹਾਲ ਹੈ। ਜੋ ਕਾਰਡੀਅਕ ਅਰੈਸਟ ਪੇਸ਼ੈਂਟ ਹੈ, ਹਾਰਟ ਅਟੈਕ, ਕੁਛ ਨਹੀਂ ਹੈ, ਕੁਛ ਅਵੇਲੇਬਲ ਨਹੀਂ ਹੈ ਗੱਡੀਆਂ ਦੇ ਅੰਦਰ। ਸਾਡੀ ਐਂਬੂਲੈਂਸ ਦੇ ਅੰਦਰ ਸ਼ਹੀਦ ਭਗਤ ਸਿੰਘ ਸੇਵਾ ਦਾ ਜਿਹੜੀ ਡਿਜ਼ਾਸਟਰ ਮੈਨੇਜਮੈਂਟ ਦੀ ਐਂਬੂਲੈਂਸ ਹੈਗੀ ਹੈ, ਉਹਦੇ ਅੰਦਰ ਆਟੋਮੈਟਿਡ ਐਕਸਟਰਨਲ ਡਿਫਿਬਰੇਟਰਸ ਹੁੰਦੇ ਨੇ। ਜੇ ਕਾਰਡੀਅਕ ਅਰੈਸਟ ਕਿਸੇ ਨੂੰ ਆਉਂਦਾ ਤੇ ਉਹਨਾਂ ਨੂੰ ਹਾਰਟ ਜਿਹੜਾ ਰਿਵਾਈਵ ਕਰਨਾ ਪੈਂਦਾ, ਉਹਦੇ ਵਾਸਤੇ ਫਿਲਿਪਸ ਦੀ ਮਸ਼ੀਨਾਂ ਲੱਗੀਆਂ ਨੇ ਸਾਡੀ ਗੱਡੀਆਂ ਦੇ ਅੰਦਰ। ਆਕਸੀਜਨ ਸਿਲੰਡਰਸ ਹੈਗੇ ਨੇ ਜੀ, ਕਿਸੇ ਦੀ ਆਕਸੀਜਨ ਘੱਟ ਜਾਂਦੀ ਹੈ ਉਹਦੇ ਵਾਸਤੇ। ਬਲੱਡ ਪ੍ਰੈਸ਼ਰ ਦੇ ਜਿਹੜੇ ਇਕੁਪਮੈਂਟ ਹੁੰਦੇ ਨੇ ਉਹ ਪਏ ਹੋਏ ਨੇ ਉਹਦੇ ਅੰਦਰ। ਆਕਸੀਜਨ ਨੂੰ ਨਾਪਣ ਵਾਸਤੇ ਪਲਸ ਆਕਸੀਮੀਟਰਸ ਹੈਗੇ ਨੇ ਉਹਦੇ ਅੰਦਰ। ਜਿੰਨੇ ਪਰਸਨਲ ਜਿਹੜੇ ਤੁਹਾਡੇ ਬੰਦੇ ਆ ਉਹ ਟ੍ਰੇਨਡ ਹੈ, ਯਾ ਸਾਡੀ ਜਿਹੜੀ ਟੀਮ ਹੈਗੀਆਂ ਨੇ, ਸਾਡੇ ਈਵਨ ਜਿਹੜੇ ਵਾਲੰਟੀਅਰ ਜਨਰਲ ਜਿਹੜੇ ਫ੍ਰੀ ਸੇਵਾ ਕਰ ਰਹੇ ਨੇ ਸਾਡੇ ਨਾਲ ਲੱਗ ਕੇ, ਉਹਨਾਂ ਨੂੰ ਵੀ ਅਸੀਂ ਕੀ ਟਾਈਮ ਟੂ ਟਾਈਮ ਮੈਂ ਖੁਦ ਸੁਪਰਵਾਈਜ਼ ਕਰਕੇ ਉਹਨਾਂ ਨੂੰ ਟ੍ਰੇਨਿੰਗਸ ਦੇਣਾ ਕਿ ਡਿਜ਼ਾਸਟਰ ਮੈਨੇਜਮੈਂਟ ਦੇ ਅੰਦਰ ਇੱਕ ਸਾਡਾ ਇੱਕ ਪਾਰਟ ਸੀਗਾ ਮੈਮ, ਸਾਡੇ ਮੇਰੇ ਕੋਰਸ ਦਾ ਜਿਹੜਾ ਮੈਂ ਕਰਕੇ ਆਇਆ ਸੀਗਾ। ਤੇ ਸਾਡੀਆਂ ਸਾਰੀਆਂ ਟੀਮਾਂ ਫਸਟ ਏਡ ਦੇ ਅੰਦਰ ਅਸੀਂ ਟ੍ਰੇਨ ਕੀਤੀ ਹੋਏ ਨੇ। ਮੈਂ ਐਗਜ਼ਾਮਪਲ ਦੇਣਾ, ਜਿਵੇਂ ਅਰਥ ਇੱਕ ਆ ਗਿਆ, ਹੁਣ ਕਿਸੇ ਦੀ ਹੈਡ ਇੰਜਰੀ ਹੈਗੀ ਹੈ, ਤੁਸੀਂ ਉਹਨੂੰ ਲੱਤਾਂ ਤੋਂ ਫੜ ਕੇ ਲੈ ਕੇ ਜਾ ਰਹੇ ਹੋ, ਉਹਦਾ ਸਿਰ ਕਿੱਥੇ ਲੱਗ ਗਿਆ, ਉਹ ਤਾਂ ਐਕਸਪਾਇਰ ਹੋ ਜਾਏਗਾ। ਤੇ ਜਿਹਦੀ ਹੈਡ ਇੰਜਰੀ ਹੈਗੀ ਉਹਨੂੰ ਕਿਵੇਂ ਸ਼ਿਫਟ ਕਰਨਾ ਹੈ, ਜਿਹਨੂੰ ਬਰਨਸ ਆਏ ਨੇ ਉਹਨੂੰ ਕਿਵੇਂ ਟੈਕਲ ਕਰਨਾ ਹੈ, ਉਹਦਾ ਕੀ ਫਸਟ ਏਡ ਦੇਣਾ ਹੈ, ਜਿਹਨੂੰ ਫ੍ਰੈਕਚਰ ਹੋਏ ਉਹਨੂੰ ਕਿਵੇਂ ਕਰਨਾ ਹੈ, ਐਵਰੀਥਿੰਗ। ਸੋ ਵੀ ਪ੍ਰੋਵਾਈਡ ਫਸਟ ਏਡ ਟ੍ਰੇਨਿੰਗਸ। ਸਾਡਾ ਇਹ ਮਤਲਬ ਨਹੀਂ ਹੈ ਕਿ ਕਿਸੇ ਨੂੰ ਹਾਰਟ ਅਟੈਕ ਆਇਆ ਤੁਸੀਂ ਗੱਡੀ ਭੇਜਤੀ, ਐਂਬੂਲੈਂਸ ਤਾਂ ਤੁਸੀਂ ਭੇਜਤੀ, ਅੰਦਰ ਕੋਈ ਏਡੀ ਦਾ ਇਕਵਿਪਮੈਂਟ ਨਹੀਂ, ਸੀਪੀਆਰ ਦੇਣ ਦਾ ਹਸਪਤਾਲ ਨਹੀਂ ਹੈ, ਸਟਾਫ ਹੈ ਨਹੀਂ। ਸਾਡੀ ਇੱਕ ਕਾਲ ਦੇ ਅੰਦਰ 2 ਤੋਂ 3 ਜਿਹੜੇ ਅਟੈਂਡੈਂਟ ਨੇ ਉਹ ਜਾਂਦੇ ਨੇ ਨਾਲ ਟ੍ਰੇਨਡ ਜੀ। ਹਾਰਟ ਅਟੈਕ ਦੇ ਪੇਸ਼ੈਂਟ ਨੂੰ ਐਂਬੂਲੈਂਸ ਭੇਜਤੀ, ਇੱਕ ਘੰਟਾ ਤਾਂ ਉਹ ਟ੍ਰੈਫਿਕ 'ਚ ਫਸ ਰਹੀ, ਬੰਦਾ ਤਾਂ ਐਂਬੂਲੈਂਸ 'ਚ ਮਰ ਜਾਏਗਾ।
ਅਸੀਂ ਕੀ ਕਰ ਰਹੇ ਆ ਅਸੀਂ ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਜੋਜੀਤ ਲੈਟ ਵੀ ਹੈਵ ਟੂ ਯੂ ਨੋ ਆਨਰ ਆਰ ਸਪੌਂਸਰਸ ਬਟ ਡੋਨਟ ਗੋ ਐਨੀਵੇਅਰ ਜੋਜੀਤ ਜੀ ਥੈਂਕ ਯੂ ਸੋ ਮਚ ਫੋਰ ਬੀਇੰਗ ਹੇਅਰ ਯੂ ਆਰ ਐਨ ਅਮੇਜ਼ਿੰਗ ਮੈਂ ਬਹੁਤ ਸਾਰੇ ਜਿਹੜੇ ਮੈਸੇਜਿਸ ਨੇ ਬਹੁਤ ਤੁਹਾਨੂੰ ਪਿਆਰ ਭੇਜ ਰਹੇ ਨੇ ਸੁਦਰਸ਼ਨ ਜੀ ਬਰਿੰਦਰ ਜੀ ਐਂਡ ਇੱਕ ਮੋਹਿੰਦਰ ਜੀ ਨੇ ਕਿਹਾ ਕਿ ਮੇਰਾ ਦਿਲ ਕਰਦਾ ਮੈਂ ਥੋੜ੍ਹਾ ਮੱਥਾ ਚੁੰਮ ਲਾਂ ਸੋ ਬਹੁਤ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ ਸਮਾਂ ਬੜਾ ਥੋੜ੍ਹਾ ਹੈ ਬਟ ਕਈ ਵਾਰੀ ਇਹ ਵੀ ਧਿਆਨ ਆ ਰਿਹਾ ਕਿ ਅ ਬਿਗ ਹੱਗ ਫੋਰ ਯੋਰ ਮੋਮ ਮਾਵਾਂ ਜਿੰਨਾ ਮਰਜ਼ੀ ਯੂ ਨੋ ਬੱਚੇ ਨੂੰ ਇਨਕਰੇਜ ਕਰਨ ਪਰ ਕੋਵਿਡ ਦੇ ਟਾਈਮ 'ਤੇ ਇੱਥੇ ਆਮ ਹੈ ਮੈਂ ਆਈ ਐਮ ਗਿਲਟੀ ਆਫ ਦੈਟ ਕਿ ਮੇਰੀ ਡਾਟਰ ਅਗਰ ਬਾਹਰ ਜਾ ਰਹੀ ਹੁੰਦੀ ਸੀ ਫੂਡ ਪੈਂਟਰੀ ਉਹ ਕਰਨ ਮੈਂ ਕਹਿੰਦੀ ਸੀ ਪਲੀਜ਼ ਆਪਣੇ ਆਪ ਨੂੰ ਹੋਰ ਸੇਫ ਰੱਖੋ ਹੋਰ ਉਹ ਕਰੋ ਅਤੇ ਤੁਹਾਡੀ ਮਾਂ ਨਹੀਂ ਡਰਦੀ ਸੀ ਜਦੋਂ ਤੁਹਾਨੂੰ ਭੇਜਦੇ ਸੀ ਕਿ ਹਾਂਜੀ ਜਾਓ ਕੋਵਿਡ ਦੇ ਪੇਸ਼ੈਂਟਸ ਨੂੰ ਕੋਵਿਡ ਦੇ ਕੋਜ਼ ਕਰਕੇ ਜਿਹੜੀਆਂ ਡੈਥਸ ਹੋਈਆਂ ਉਹਨਾਂ ਨੂੰ ਸੰਭਾਲੋ ਮੈਮ ਐਕਚੁਅਲੀ ਦੇਖੋ ਜਦ ਤੱਕ ਮਾਂ ਨਾ ਚਾਹੁੰਦੀ ਤਾਂ ਮੈਂ ਤਾਂ ਬਾਹਰ ਨਹੀਂ ਜਾ ਸਕਦਾ ਸੀਗਾ ਟੂ ਬੀ ਵੈਰੀ ਆਨੈਸਟ ਜੀ ਐਂਡ ਮੇਰੇ ਮਦਰ ਗੁਰੂ ਸਾਹਿਬ ਨੂੰ ਬਹੁਤ ਮੰਨਦੇ ਨੇ ਸਾਡੀ ਮਤਲਬ ਘਰ 'ਚ ਪ੍ਰਕਾਸ਼ ਆ ਮਹਾਰਾਜ ਦਾ ਐਂਡ ਮੋਸਟਲੀ ਉਹ ਮਤਲਬ ਉਹ ਪਾਠ ਪੂਜਾ 'ਚ ਹੀ ਲੱਗੇ ਰਹਿੰਦੇ ਨੇ ਐਂਡ ਜਿੱਥੇ ਡਰ ਦੀ ਗੱਲ ਆਉਂਦੀ ਹੈ ਮੀ ਐਂਡ ਮਾਈ ਫਾਦਰ ਵੀ ਆਰ ਵੈਰੀ ਐਡਮੈਂਟ ਕਿ ਜੇ ਸਾਨੂੰ ਕੋਈ ਮੈਮ ਇੱਕ ਬੜੀ ਸਿੱਧੀ ਜੀ ਗੱਲ ਹੈ ਲਾਈਕ ਵੀ ਆਰ ਡਾਈ ਹਾਰਡ ਫੈਨ ਆਫ ਸ਼ਹੀਦ ਆਜ਼ਮ ਭਗਤ ਸਿੰਘ ਜੀ ਅੱਛਾ ਐਂਡ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਿਹੜੀਆਂ ਗੱਲਾਂ ਕੀਤੀਆਂ ਕਿ ਦੇਸ਼ ਸ਼ਿਵਾ ਬਰਮੋਏ ਹੈ ਸ਼ੁਭ ਕਰਮਨ ਤੇ ਕਬੂ ਨਾ ਡਰੋ ਨਾ ਡਰੋ ਔਰ ਸੋ ਜਬ ਜਾਇ ਲਰੋ ਨਿਸ਼ਚੈ ਕਿ ਰੱਬ ਨੇ ਜੀਤ ਕਰੋ ਇਹ ਉਹਨਾਂ ਨੇ ਕਹਿਣ ਲਈ ਨਹੀਂ ਗੱਲ ਕੀਤੀ ਜੇ ਉਹਨਾਂ ਨੇ ਸਿੱਖ ਕੌਮ ਬਣਾਈ ਹੈ ਉਹ ਸੇਵ ਵਾਸਤੇ ਬਣਾਈ ਹੈ ਡਰਨ ਵਾਸਤੇ ਨਹੀਂ ਬਣਾਈ ਮੇਰੇ ਫਾਦਰ ਸਾਹਿਬ ਮੇਰੀ ਮਦਰ ਮੇਰਾ ਬ੍ਰਦਰ ਮਨੀਸ਼ ਔਰ ਸਾਡੀ ਜਿਹੜੀ ਪੂਰੀ ਡਿਜ਼ਾਸਟਰ ਮੈਨੇਜਮੈਂਟ ਚੱਲਦੀ ਟੀਮ ਜਦੋਂ ਬੈਠੀ ਗਈ ਹੁਣ ਕੋਵਿਡ 'ਚ ਸੇਵਾ ਕੰਟੀਨਿਊ ਕਰਨੀ ਹੈ ਸਰਕਾਰ ਨੇ ਮੰਗੀ ਸਾਡੇ ਤੋਂ ਸੇਵਾ ਅੱਛਾ ਡੈਡ ਬੋਡੀ ਸਾਡੇ ਐਂਬੂਲੈਂਸ ਵਾਲੇ ਵੀ ਚੱਕਣ ਨੂੰ ਤਿਆਰ ਨਹੀਂ ਤੁਸੀਂ ਚੱਕੋ ਪਲੀਜ਼ ਓਕੇ ਕਿਉਂਕਿ ਸਾਡੇ ਕੋਲ ਐਕਸਪਰਟਾਈਜ਼ ਹੈਗੀ ਹੈ ਇਸ ਚੀਜ਼ ਅਸੀਂ ਡਿਸਾਈਡ ਕੀਤਾ ਤੇ ਕਈ ਇਹਦੇ 'ਚ ਵਲੰਟੀਅਰਸ ਵੀ ਸਾਡੇ ਇਨਵੋਲਵ ਹੋਏ ਸਾਡੇ ਕੋਲ ਵਲੰਟੀਅਰਸ ਉਹ ਹੈਗੇ ਨੇ ਜਿਨ੍ਹਾਂ ਨਾਲ ਆਪ ਵਰਤਿਆ ਹੋਇਆ ਸਾਡੇ ਕੋਲ ਵਲੰਟੀਅਰਸ ਮੋਸਟਲੀ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਆਪ ਕੋਈ ਘਰ 'ਚੋਂ ਡੈਥ ਹੋ ਗਈ ਐਂਬੂਲੈਂਸ ਦੇ ਅੰਦਰ ਕਿਉਂਕਿ ਐਂਬੂਲੈਂਸ ਨੂੰ ਰਸਤਾ ਨਹੀਂ ਮਿਲਿਆ ਜਾਂ ਆਕਸੀਜਨ ਨਹੀਂ ਮਿਲੀ ਜਾਂ ਹੋਸਪਿਟਲ 'ਚ ਐਡਮਿਟ ਨਹੀਂ ਕੀਤਾ ਗਿਆ ਕਿਉਂਕਿ ਦਿੱਲੀ ਦਾ ਅੱਜ ਵੀ ਬਹੁਤ ਮਾੜਾ ਹਾਲ ਹੈ ਕੋਵਿਡ ਦੇ ਅੰਦਰ ਜੇ ਤੁਸੀਂ ਐਂਬੂਲੈਂਸ ਲੈ ਜਾਓ ਰਸਤਾ ਨਹੀਂ ਮਿਲਦਾ ਪਹੁੰਚੇ ਪੇਸ਼ੈਂਟ ਤਾਂ ਐਡਮਿਟ ਨਹੀਂ ਕੀਤਾ ਜਾਂਦਾ ਕੈਪੈਸਿਟੀ ਫੁੱਲ ਹੈ ਡੈਥ ਹੋ ਜਾਏ ਤਾਂ ਡੈਡ ਬੋਡੀ ਰਿਲੀਜ਼ ਨਹੀਂ ਕਰਦੇ ਰਿਲੀਜ਼ ਕਰਦੇ ਨੇ ਤਾਂ ਕ੍ਰਿਮੇਸ਼ਨ ਨਹੀਂ ਹੋ ਪਾਉਂਦਾ ਬੜਾ ਕਿਓਸ ਹੈਗਾ ਅਤੇ ਸਾਡੇ ਜਿਹੜੇ ਵਲੰਟੀਅਰ ਹੈਗੇ ਨੇ ਉਹ ਇਹੋ ਜਿਹੇ ਹੈਗੇ ਨੇ ਜਿਹਦੇ ਨਾਲ ਆਪ ਬੀਤੀ ਹੋਈ ਹੈ ਜੀ ਅਸੀਂ ਡਿਸਾਈਡ ਕੀਤਾ ਕਿ ਅਸੀਂ ਸੇਵਾ ਕਰਾਂਗੇ ਮੇਰੀ ਮਦਰ ਨੇ ਇੱਕੋ ਹੀ ਗੱਲ ਕਹੀ ਸੀ ਕਹਿੰਦੀ ਬੇਟਾ ਦੇਖ ਬੱਚੇ ਔਰ ਬੜੇ ਇਸਮੇ ਕੋਈ ਫਰਕ ਨਹੀਂ ਹੈ ਕੋਵਿਡ ਤੋਂ ਕਿਸੇ ਮੇਂ ਫਰਕ ਨਹੀਂ ਕਰਤਾ ਲੇਕਿਨ ਇੱਕ ਬਾਤ ਜ਼ਰੂਰ ਹੈ ਕਿ ਹੋ ਤਾਂ ਉਨਕੋ ਵੀ ਰਹਾ ਹੈ ਜੋ ਘਰ ਕੇ ਅੰਦਰ ਬੈਠੇ ਹੋਏ ਹੈ ਬਈ ਯੂਕੇ ਦੇ ਪ੍ਰਾਈਮ ਮਿਨਿਸਟਰ ਨੂੰ ਹੋਇਆ ਯੂਕੇ ਦੇ ਪ੍ਰਿੰਸ ਨੂੰ ਹੋਇਆ ਕੈਨੇਡਾ ਦੀ ਪ੍ਰਾਈਮ ਮਿਨਿਸਟਰ ਦੀ ਵਾਈਫ ਨੂੰ ਹੋਇਆ ਇੰਡੀਆ ਦੇ ਹੋਮ ਮਿਨਿਸਟਰ ਨੂੰ ਹੋਇਆ ਇਹ ਲੋਕੀ ਦਾ ਡੈਡ ਬੋਡੀ ਨਹੀਂ ਚੱਕ ਰਹੇ ਸੀ ਨਾ ਟਰੰਪ ਨੂੰ ਹੋਇਆ ਮੇਰੀ ਮਦਰ ਨੇ ਮੈਨੂੰ ਇਹ ਚੀਜ਼ ਕਹੀ ਕਿ ਬੇਟਾ ਤੂੰ ਸੇਵਾ ਕਰ ਤੇਰੀ ਰੱਖਿਆ ਗੁਰੂ ਗੋਬਿੰਦ ਸਿੰਘ ਜੀ ਕਰਨਗੇ ਔਰ ਸਾਡੀ ਕੌਮ ਦੇ ਉੱਤੇ ਕਦੇ ਵੀ ਕੋਈ ਕਿਸੇ ਬੰਦੇ 'ਤੇ ਸੰਕਟ ਆਇਆ ਤਾਂ ਸਾਡੀ ਕੌਮ ਸਭ ਤੋਂ ਅੱਗੇ ਆਈ ਹੈ ਸਿੱਖ ਕੌਮ ਹੈ ਐਸੀ ਕੌਮ ਹੈ ਕਿ ਉਹ ਤੁਸੀਂ ਬਾਰਡਰ ਦੀ ਗੱਲ ਕਰ ਲਓ ਦੇਸ਼ ਦੀ ਰੱਖਿਆ ਦੀ ਜਾਂ ਤੁਸੀਂ ਕਿਸੇ ਵੀ ਸੇਵਾ ਦੀ ਗੱਲ ਕਰ ਲਓ ਸਿੱਖ ਕੌਮ ਕਦੇ ਪਿੱਛੇ ਨਹੀਂ ਬਟ ਆਈ ਰਿਮੈਂਬਰ ਟਾਕਿੰਗ ਟੂ ਯੂ ਐਂਡ ਯੂ ਵਰ ਸੇਇੰਗ ਕਿ ਅਸੀਂ ਪੂਰਾ ਪ੍ਰੀਕਾਸ਼ਨ ਪੂਰੀ ਤਰ੍ਹਾਂ ਲੈ ਰਹੇ ਸੀ ਲਾਈਕ ਇਹ ਨਹੀਂ ਸੀ ਕਿ ਕੋਈ ਅਣਗਹਿਲੀ ਹੋ ਰਹੀ ਹੈ ਬਟ ਫਿਰ ਵੀ ਯੂ ਟਾਕ ਅਬਾਊਟ ਕਿਡਸ ਪੀਪੀ ਕਿਡਸ ਯੂ ਟਾਕ ਅਬਾਊਟ ਸੈਨੀਟਾਈਜ਼ਰਸ ਯੂ ਟਾਕ ਅਬਾਊਟ ਐਵਰੀਥਿੰਗ ਵੀ ਹੈਵ ਐਵਰੀਥਿੰਗ ਪਲੱਸ ਮੇਰੇ ਫਾਦਰ ਮਦਰ ਜਿਹੜੇ ਹੈਗੇ ਨੇ ਉਹ ਦੂਜੇ ਘਰ 'ਚ ਰਹਿੰਦੇ ਨੇ ਮੈਂ ਮੇਰਾ ਬ੍ਰਦਰ ਇਸ ਘਰ ਦੇਸ਼ ਮੈਂ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ ਇੱਥੇ ਰਹਿਣਾ ਐਂਡ ਇਹਦੇ ਅੰਦਰ ਵੀ ਮੇਰਾ ਬ੍ਰਦਰ ਉਸ ਰੂਮ ਸੁਣਦਾ ਮੈਂ ਉਸ ਰੂਮ ਸੁਣਦਾ ਉਸ ਦੂਜੇ ਘਰ 'ਚ ਮੇਰੇ ਮੋਮਰੇਟ ਸੈਪਰੇਟਲੀ ਸੁਣਦੇ ਨੇ ਕਿ ਕਿਉਂਕਿ ਇੱਕ ਵਾਰ ਸਾਨੂੰ ਕੰਟਰੈਕਟ ਕਰ ਚੁੱਕਿਆ ਵਾਇਰਸ ਦੁਬਾਰਾ ਵੀ ਹੈਵ ਹਰਡ ਐਂਡ ਵੀ ਹੈਵ ਯੂ نو ਰੈਡਿੰਗ ਰਿਸਰਚਰਸ ਦੈਟ ਦੁਬਾਰਾ ਵੀ ਹੋ ਸਕਦਾ ਹੈ ਸੋ ਵੀ ਕੀਪ ਪ੍ਰੀਕਾਸ਼ਨਸ ਕਿਉਂਕਿ ਵੀ ਡੋਨਟ ਨੋ ਮੱਚ ਅਬਾਊਟ ਦਿਸ ਹਾਲੇ ਪਤਾ ਨਹੀਂ ਪੂਰੀ ਤਰ੍ਹਾਂ ਨਾ ਸੋ ਯਾ ਨੋ ਪਤਾ ਨਹੀਂ ਬਟ ਰਿਸਰਚਸ ਆਰ ਇੰਡੀਕੇਟਿੰਗ ਦੇਰ ਹੈਵ ਬੀਨ ਇਨਸੀਡੈਂਟਸ ਵੇਅਰ ਰੀ ਕੋਵਿਡ ਹੋਇਆ ਲੋਕਾਂ ਨਾਲ ਜੀ ਤੇ ਵੀ ਹੈਵ ਟੂ ਟੇਕ ਕੇਅਰ ਬਿਕਾਜ਼ ਜਦੋਂ ਤੁਹਾਨੂੰ ਆਪ ਨੂੰ ਹੋਇਆ ਸੀ ਤੇ ਕੀ ਕਿਸ ਤਰ੍ਹਾਂ ਦੀ ਫੀਲਿੰਗ ਸੀਗੀ ਘਰ ਵਿੱਚ ਜਾਂ ਤੁਹਾਡੇ ਇਟ ਵਾਸ ਡੇਵਾਸਟੇਟਿੰਗ ਇਟ ਵਾਸ ਨਾਟ ਦ ਕੋਵਿਡ ਜਿਹਦੇ ਸਾਨੂੰ ਜ਼ਿਆਦਾ ਦਿੱਕਤ ਆਈ ਪ੍ਰੋਬਲਮ ਆਈ ਲੋਕਾਂ ਦੇ ਐਟੀਟਿਊਡ ਨਾਲ ਓਫ ਮਤਲਬ ਜਿਹੜੇ ਨੇਬਰਸ ਨੇ ਉਹਨਾਂ ਦਾ ਇੱਕ ਐਟੀਟਿਊਡ ਦਰਵਾਜ਼ੇ ਬੰਦ ਖਿੜਕੀਆਂ ਬੰਦ ਰੋਡ ਦੇ ਉੱਤੇ ਬੰਦਾ ਲੰਘਣਾ ਬੰਦ ਹੋ ਗਿਆ ਜਿਹੜਾ ਘਰ 'ਚੋਂ ਟਰੈਸ਼ ਚੱਕਦੀ ਹੈ ਸਿਵਿਕ ਏਜੰਸੀ ਜਿਹਨੂੰ ਆਪਾਂ ਕਹਿੰਦੇ ਹਾਂ ਗਾਰਬੇਜ ਦੇ ਜਿਹੜੇ ਵੇਸਟ ਬੰਦ ਹੁੰਦੇ ਨੇ ਉਹ ਏਜੰਸੀਜ਼ ਬੰਦ ਹੋ ਗਈਆਂ ਘਰ ਦੇ ਗਾਰਡਸ ਦੌੜ ਗਏ
ਖਾਣ ਪੀਣ ਵਾਸਤੇ ਸਮਾਨ ਅਸੀਂ ਬਾਹਰ ਜਾ ਨਹੀਂ ਸਕਦੇ ਕੁਆਰੰਟੀਨ ਸੀਗੇ ਬਾਹਰ ਹੋ ਕੇ ਅੰਦਰ ਆ ਨਹੀਂ ਸਕਦਾ ਪਰ ਅੱਜ ਵੀ ਦਿੱਲੀ ਸ਼ਹਿਰ ਦੇ ਅੰਦਰ ਜਿਹੜੀ ਫੈਮਿਲੀਜ਼ ਕੁਆਰੰਟੀਨ ਹੈ ਉਹਨਾਂ ਨਾਲ ਪ੍ਰੋਬਲਮਸ ਆ ਰਹੀਆਂ ਨੇ ਤਾਂ ਅਸੀਂ ਉਹਨਾਂ ਦੇ ਘਰ ਕਿਟਸ ਪਹੁੰਚਾਉਂਦੇ ਹਾਂ ਸਾਨੂੰ ਦੁੱਖ ਪਤਾ ਹੈ ਸਰਕਾਰਾਂ ਨਹੀਂ ਪਹੁੰਚਾਉਂਦੀਆਂ ਕਿਉਂਕਿ ਉਹਨਾਂ ਨੂੰ ਕੀ ਲੈਂਦੇ ਨੇ ਉਹਨਾਂ ਨੂੰ ਕੋਈ ਵਾਹ ਵਾਹ ਨਹੀਂ ਮਿਲਣੀ ਉਸ ਚੀਜ਼ ਦੇ ਨਾਲ ਉਹ ਤਾਂ ਜਿੱਥੇ ਉਹਨਾਂ ਨੂੰ ਲੱਗਦਾ ਹੈ ਮੈਮ ਸਰਕਾਰ ਕੋਈ ਵੀ ਹੋਵੇ ਕਿਸੇ ਵੀ ਪਾਰਟੀ ਦੀ ਹੋਵੇ ਵੀ ਹੈਵ ਸੀਨ ਦੈਟ ਪੋਲੀਟਿਕਸ ਦੇ ਅੰਦਰ ਅੱਜ ਕੱਲ੍ਹ ਸੇਮ ਵਾਹਤਾ ਰਹਿ ਨਹੀਂ ਗਿਆ ਕਿਸੇ ਦੇ ਅੰਦਰ ਤੂੰ ਵੀ ਬਣੀ ਆਨਸ ਸਾਨੂੰ ਪਤਾ ਕਿ ਅਸੀਂ ਆਹ ਪੋਜ਼ਿਟਿਵ ਹੋਏ ਆ ਸੇਵਾ ਕਰਦੇ ਤੇ ਅਸੀਂ ਲੋਕਾਂ ਨੂੰ ਉਹ ਚੀਜ਼ਾਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੱਦਾਂ ਸਾਡੀ ਕਪੈਸਿਟੀ ਹੈਗੀ ਹੈ ਤੇ ਮੋਮ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ ਔਰ ਉਹਨਾਂ ਨੇ ਬਰੇਵ ਹਾਰਟ ਬਣਾਉਣ 'ਚ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਕਹਿੰਦੀ ਬੇਟਾ ਘਰ ਕੇ ਅੰਦਰ ਵੀ ਬੈਠ ਕੇ ਹੋ ਰਹਾ ਤੇਰਾ ਦਿਲ ਹੈ ਸੇਵਾ ਕਰਨ ਦਾ ਜ਼ਰੂਰ ਜਾ ਬਾਬਾ ਜੀ ਤੇਰੇ ਨਾਲ ਨੇ ਅਸੀਂ ਡੇਲੀ ਮੇਰੀ ਮਾਤਾ ਜੀ ਅਰਦਾਸ ਕਰਦੇ ਨੇ ਸਾਡੇ ਖੁੱਲ੍ਹਾ ਪਾਠ ਰੱਖਿਆ ਹੁੰਦਾ ਘਰ ਸਾਡੇ ਮੇਰੇ ਮੋਮ ਬਹੁਤ ਮੰਨਦੇ ਨੇ ਬਾਬਾ ਜੀ ਨੂੰ ਤੇ ਬਸ ਮੈਂ ਤਾਂ ਇਹ ਕਹਾਂਗੀ ਉਹਨਾਂ ਦੀ ਅਰਦਾਸਾਂ ਹੈਗੀਆਂ ਜੀ ਜਿਹੜਾ ਮੈਂ ਔਰ ਜਦੋਂ ਕੋਵਿਡ ਪੋਜ਼ਿਟਿਵ ਹੋਣ ਤੋਂ ਬਾਅਦ ਆਪਾਂ ਸਾਰੇ ਆਈਸੋਲੇਸ਼ਨ ਸੀਗੇ ਠੀਕ ਹੋ ਗਏ ਫਿਰ ਮੈਂ ਮੈਨੂੰ ਬਹੁਤ ਡਰ ਲੱਗਿਆ ਮੈਂ ਮੰਮੀ ਨੂੰ ਪੁੱਛਿਆ ਮੈਂ ਕਿਹਾ ਮੰਮਾ ਹੁਣ ਮੈਂ ਮਤਲਬ ਨਾਉ ਵੀ ਹੈਵ ਟਰਨ ਨੈਗੇਟਿਵ ਔਰ ਮੈਂ ਚਾਹੁੰਦਾ ਕਿ ਮੈਂ ਰੀਜੁਆਇਨ ਕਰਾਂ ਸਿਰਫ ਸੁਪਰਵਾਈਜ਼ ਨਾ ਕਰਾਂ ਕਹਿੰਦੀ ਗੱਲ ਹੀ ਕੋਈ ਨਹੀਂ ਜਾ ਕਹਿੰਦੀ ਜੇ ਇੱਕ ਵਾਰ ਬਚਾ ਲਿਆ ਨਾ ਦੁਬਾਰਾ ਵੀ ਬਚਾ ਲੇਗਾ ਤੂੰ ਜਾ ਤੂੰ ਸੇਵਾ ਕਰ ਕੋਈ ਗੱਲ ਨਹੀਂ ਜਦੋਂ ਘਰ ਦੇ ਅੰਦਰ ਬਹਿ ਕੇ ਲੋਕਾਂ ਨੂੰ ਹੋ ਰਿਹਾ ਤੇ ਕੁਛ ਕਰਕੇ ਤਾਂ ਜਾਓ ਮੇਰੀ ਮਦਰ ਹਮੇਸ਼ਾ ਇੱਕ ਗੱਲ ਕਹਿੰਦੇ ਨੇ ਕਿ ਬੇਟਾ ਲੋਕੀ ਪੈਸਾ ਕਮਾਉਂਦੇ ਨੇ ਤੁਸੀਂ ਉਹ ਚੀਜ਼ ਕਮਾਓ ਜਿਹੜੀ ਨਾਲ ਜਾਣੀ ਹੋ ਚਾਹੇ ਉਹ ਸੇਵਾ ਹੋਏ ਚਾਹੇ ਉਹ ਨਾਮ ਹੋਏ ਤੇ ਨਾਮ ਤਾਂ ਮੈਨੂੰ ਜਿਹੜੀ ਸਿੱਖਿਆ ਸਾਨੂੰ ਹੈਗੀ ਹੈ ਜਿੰਨਾ ਕਿ ਅਸੀਂ ਪਾਠ ਕਰਨੇ ਆ ਸੇਵਾ ਬਹੁਤ ਜ਼ਰੂਰੀ ਹੈ ਮੈਮ ਇੱਕ ਮਦਰ ਟੀਸਾ ਦੀ ਕੋਟ ਹੈਗੀ ਹੈ ਦਾ ਹੈਂਡਸ ਦੈਟ ਹੈਲਪ ਆਰ ਹੋਲੀਅਰ ਦੈਨ ਦਾ ਲਿਪਸ ਦੈਟ ਪ੍ਰੇ ਕਿ ਜਿਹੜੇ ਹੱਥ ਲੋਕਾਂ ਦੀ ਹੈਲਪ ਵਾਸਤੇ ਤੁਸੀਂ ਚੱਕਦੇ ਹੋ ਨਾ ਉਹ ਤੁਹਾਡੀ ਪ੍ਰੇਅਰ ਤੋਂ ਵੀ ਜ਼ਿਆਦਾ ਕੰਮ ਕਰਦੇ ਨੇ ਤੇ ਅਸੀਂ ਬਸ ਇਹਦੀ ਇਹਦੇ ਉੱਤੇ ਚੱਲ ਰਿਹਾ ਕਿ ਲੋਕਾਂ ਨੂੰ ਮੈਮ ਹੋਣਾ ਤਾਂ ਹੈ ਹੀ ਜਿੰਨਾ ਬੁਰਾ ਹਾਲ ਹੈ ਜਦ ਤੱਕ ਮੈਨੂੰ ਲੱਗਦਾ ਵੈਕਸੀਨੇਸ਼ਨ ਇੰਟਰੋਡਿਊਸ ਹੋਏਗੀ ਤਾਂ ਸਭ ਨੂੰ ਹੋ ਚੁੱਕਾ ਹੋਏਗਾ ਬਸ ਵੀ ਸੋ ਗ੍ਰੇਟਫੁਲ ਅੱਜ ਤੁਸੀਂ ਸਾਨੂੰ ਜੁਆਇਨ ਕਰ ਸਕੇ ਪਰ ਜੋਜੀਤ ਕੁਇਕਲੀ 30 ਸੈਕਿੰਡਸ ਦਾ ਮੈਸੇਜ ਕੀ ਹੈ ਸਾਡੇ ਵਾਸਤੇ ਮੈਂ ਮੈਸੇਜ ਬਸ ਇਹ ਹੈਗਾ ਕਿ ਜੇ ਤੁਸੀਂ ਹੈਲਪ ਨਹੀਂ ਕਰ ਸਕਦੇ ਕਿਸੇ ਦੀ ਤੇ ਤੁਸੀਂ ਉਹਨਾਂ ਨੂੰ ਐਟਲੀਸਟ ਸਿੰਪਥੀ ਦਿਓ ਮੈਮ ਇੱਕ ਬੜਾ ਰੇਸਿਜ਼ਮ ਚੱਲ ਰਿਹਾ ਕਿ ਨਾਨ ਕੋਵਿਡ ਪੇਸ਼ੈਂਟਸ ਸੋਰੀ ਜੋ ਨਾਨ ਕੋਵਿਡ ਲੋਕ ਹੈਗੇ ਨੇ ਕੋਵਿਡ ਪੇਸ਼ੈਂਟਸ ਨਾਲ ਔਰ ਕੋਵਿਡ ਜਿਹੜੀ ਫੈਮਿਲੀਜ਼ ਈਵਨ ਜਿਹੜੇ ਕਰੋਨਾ ਵਾਰੀਅਰਸ ਨੇ ਸਾਡੇ ਐਂਬੂਲੈਂਸ ਔਰ ਜਿਹੜੇ ਸਾਡੇ ਵਾਰੀਅਰਸ ਹੈਗੇ ਨੇ ਉਹ ਜਾਂਦੇ ਨੇ ਲੈ ਕੇ ਪੇਸ਼ੈਂਟਸ ਨੂੰ ਡੈਡ ਬੋਡੀਜ਼ ਨੂੰ ਬੜਾ ਇੱਕ ਇਨਡਿਫਰੈਂਟ ਜਿਹਾ ਐਟੀਟਿਊਡ ਰੱਖਦੇ ਆ ਲੋਕੀ ਬਹੁਤ ਹੀਨ ਭਾਵਨਾ ਹੈਗੀ ਇੱਕ ਥੋੜ੍ਹਾ ਜਿਹਾ ਅਨਟਚੇਬਲ ਮੋਟੀਵੇਟ ਕਰਨਾ ਚਾਹੀਦਾ ਨਾ ਕਿ ਡੀਮੋਟੀਵੇਟ ਕਰਨ ਸੈਕਿੰਡਲੀ ਮੈਮ ਗਵਰਨਮੈਂਟ ਬਿਲਕੁਲ ਕਲੈਪਸ ਆਈ ਹੈ ਮੈਂ ਦਿੱਲੀ ਦੀ ਗੱਲ ਕਰਾਂ ਨਾ ਪੇਸ਼ੈਂਟ ਨੂੰ ਬੈੱਡ ਹੈ ਡੈਡ ਬੋਡੀਆਂ ਰੁਲ ਰਹੀਆਂ ਨੇ ਤਿੰਨ ਤਿੰਨ ਚਾਰ ਚਾਰ ਦਿਨ ਪਈਆਂ ਰਹਿੰਦੀਆਂ ਕੋਈ ਕ੍ਰਿਮੇਸ਼ਨ ਕਰਨ ਵਾਲਾ ਨਹੀਂ ਹੈ ਘਰ ਦੇ ਅੰਦਰ ਡੈਥ ਹੋ ਜਾਏ ਤੇ ਸਰਵਿਸ ਨਹੀਂ ਮਿਲਦੀ ਕੋਈ ਇਕੱਲਾ ਬੰਦਾ ਕੋਵਿਡ ਪੋਜ਼ਿਟਿਵ ਡੈਡ ਬੋਡੀ ਕਿੱਥੇ ਲੈ ਕੇ ਜਾਏ ਹੁਣ ਸ਼ਹੀਦ ਭਗਤ ਸਿੰਘ ਸੇਵਾਦਲ ਨੂੰ ਫੋਨ ਕਰਦੇ ਨੇ ਮੈਮ ਲੇਕਿਨ ਤੁਸੀਂ ਗੱਲ ਸਮਝੋ ਅਸੀਂ ਦਿੱਲੀ ਤੁਹਾਡੀ ਆਰਗੇਨਾਈਜੇਸ਼ਨ ਸਿਨੋਨਿਮ ਹੋ ਗਈ ਹੈ ਐਂਬੂਲੈਂਸ ਦੀ ਲਾਈਕ ਪੀਪਲ ਹੈਵ ਟੋਲਡ ਮੀ ਦਿੱਲੀ ਮੈਂ ਬੜੇ ਫੋਨ ਕੀਤੇ ਹਨ ਟੂ ਰਿਸਰਚ ਅਬਾਊਟ ਯੂ ਦੇ ਸੇ ਇਟ ਇਜ਼ ਸਿਨੋਨਿਮ ਫਾਰ ਐਂਬੂਲੈਂਸ ਸੋ ਆਈ ਡੋਨਟ ਹੈਵ ਵਰਡਸ ਹੈਟਸ ਆਫ ਟੂ ਯੂ ਗਾਇਜ਼ ਕਿ ਐਸੇ ਟਾਈਮ 'ਤੇ ਵੀ ਤੁਸੀਂ ਫੀਅਰ ਨੂੰ ਕਾਬੂ ਕਰਕੇ ਮੈਨੂੰ ਲੱਗਦਾ ਅਸੀਂ ਸਾਰੇ ਜਿਹੜੇ ਨਾ ਫੀਅਰ ਦੇ ਗੁਲਾਮ ਹੋ ਜਾਂਦੇ ਹਾਂ ਜਦਕਿ ਪਾਠ ਕਰਦੇ ਆ ਸਭ ਨਿਰਭਉ ਪਰ ਨਹੀਂ ਕੋਈ ਗੱਲ ਹੈ ਕਿ ਜਿੱਥੇ ਸਰਕਾਰ ਪਿੱਛੇ ਹਟ ਜਾਂਦੀ ਉਹਦਾ ਸਰਦਾਰ ਅੱਗੇ ਆ ਜਾਂਦੇ ਨੇ ਬਸ ਮੈਂ ਤਾਂ ਇਹ ਕਹਾਂਗਾ ਜੀ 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 ਬਟ ਥੈਂਕ ਯੂ ਸੋ ਮਚ ਐਕਟਿਵਨੈਸ ਅਸੀਂ ਵਰਕ ਕਰ ਰਹੇ ਬਾਕੀ ਪ੍ਰਮਾਤਮਾ ਨੇ ਸੁਖ ਰੱਖੀ ਤੇ ਔਰ ਸਾਰਿਆਂ ਨੂੰ ਦੱਸਦਾ ਇਹ ਇਵਨ ਫੰਡਸ ਵੀ ਨਹੀਂ ਲੈਂਦੇ ਕੋਈ ਇਹ ਵੀ ਨਹੀਂ ਸੀ ਕਿ ਹਾਂਜੀ ਫੰਡਸ ਭੇਜ ਸਕਦੇ ਹੋ ਉਹਨਾਂ ਨੂੰ ਵੀ ਡੋਨਟ ਟੇਕ ਐਨੀ ਫੰਡਿੰਗ ਵੀ ਡੋਨਟ ਟੇਕ ਐਨੀ ਫੰਡਸ ਫਰਮ ਦਾ ਗਵਰਨਮੈਂਟ ਆਈ ਡੋਨਟ ਨੋ ਹਾਊ ਯੂ ਗਾਇਜ਼ ਆਪਰੇਟ ਦਾ ਕਾਰਪੋਰੇਟ ਸੈਕਟਰ ਨਥਿੰਗ ਪੀਪਲ ਲਾਈਕ ਮਾਈਂਡਡ ਪੀਪਲ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ ਉਹ ਵੋਲੰਟਰੀ ਜੇ ਸਾਨੂੰ ਕੋਈ ਐਂਬੂਲੈਂਸ ਡੋਨੇਟ ਕਰਨਾ ਚਾਹੁੰਦੇ ਨੇ ਜਾਂ ਕੋਈ ਪੀਪੀ ਕਿਟਸ ਡੋਨੇਟ ਕਰਨਾ ਚਾਹੁੰਦੇ ਨੇ ਹਾਂ ਦੈਟਸ ਹਾਊ ਦੇ ਕੈਨ ਹੈਲਪ ਵੀ ਡੋਨਟ ਯਾ ਆਈ ਰੀਲੀ ਲਾਈਕ ਯੂ ਆਈਡੀਆ ਕਿ ਫਿਊਨਰਲ ਉਹ ਕਰ ਦਿੰਦੇ ਨੇ ਕਿਉਂਕਿ ਸਮ ਪੀਪਲ ਜਿਹੜਾ ਆਪਣਾ ਫਿਊਨਰਲ ਨਹੀਂ ਜਿੱਦਾਂ ਲੋਕੀ ਤੁਸੀਂ ਸੁਣਿਆ ਹੋਣਾ ਲੋਕੀ ਸ਼ਾਦੀ ਵਿਆਹ ਸਪਾਂਸਰ ਕਰਦੇ ਨੇ ਅਸੀਂ ਇੱਕ ਪ੍ਰੋਜੈਕਟ ਲਾਂਚ ਕੀਤਾ ਸੀਗਾ ਵਿੱਚ ਬਹੁਤ ਅੱਛਾ ਨੂੰ ਸਪੋਰਟ ਮਿਲ ਰਿਹਾ ਕਿ ਕ੍ਰੀਮੇਸ਼ਨ ਸਪਾਂਸਰ ਕਰਦੇ ਲੋਕੀ ਇਹ ਜੀ ਕੋਈ ਬਾਡੀ ਮਿਲ ਜਾਂਦੀ ਹੈ ਸਾਨੂੰ ਜਿਹਦਾ ਕ੍ਰੀਮੇਸ਼ਨ ਕਰਾਉਣਾ ਮੈਮ ਕ੍ਰੀਮੇਸ਼ਨ ਐਕਸਪੈਂਸਿਸ ਬਹੁਤ ਟਾਰਿੰਗ ਹੈ ਕਹਿੰਦੇ 8 ਤੋਂ 9000 7000 ਲੱਗ ਜਾਂਦਾ ਹੈ ਨਾਨ ਕੋਵਿਡ ਔਰ ਕੋਵਿਡ ਦਾ 12-13000 ਰੁਪਏ ਖਰਚਾ 12-13 ਬਿਕੋਜ਼ ਯੂ ਨੀਡ ਸੋ ਮਚ ਥਿੰਗ ਆਈ ਮੇਰੇ ਕੋਲ ਹੋਰ ਸਮਾਂ ਨਹੀਂ ਹੈ ਜੋਜੀਤ ਬਟ ਆਈ ਐਮ ਸੋ ਗ੍ਰੇਟਫੁਲ ਫੀਲਿੰਗ ਸੋ ਬlesed ਕਿ ਆਈ ਕੁਡਨਟ ਹੈਵ ਡਨ ਅ ਬੈਟਰ ਸ਼ੋਅ ਟੁਡੇ ਔਰ ਬੈਟਰ ਐਪੀਸੋਡ ਟਾਕਿੰਗ ਕਿ ਤੁਹਾਡੀ ਅੱਜ ਗਿਵਿੰਗ ਟਿਊਜ਼ਡੇ ਐਂਡ ਨਾਨਕ ਸਾਹਿਬ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੀ ਇਨ ਅ ਵੇ ਸੈਲੀਬ੍ਰੇਟ ਕਰ ਰਹੇ ਹਾਂ ਉਸ ਸਪਿਰਿਟ ਨੂੰ ਸੋ ਥੈਂਕ ਯੂ ਵਾਂਸ ਅਗੇਨ ਸਾਰਿਆਂ ਨਾਲ ਸਾਰਿਆਂ ਵਾਸਤੇ ਅੱਜ ਇੰਨਾ ਹੀ ਸਤਿ ਸ਼੍ਰੀ ਅਕਾਲ